बजानी रे। हर के सेवक जो हर पाए सेवक की ओढ़ निभदी प्री जीवन साहिब सेवियो अपना चलते राखियो जी। एक इंसान नहीं, एक सच्चे, एक पूरी संस्था थे। वो एक खिलाड़ी के रूप में भी, और जो खिलाड़ी होता है उसमें एक अनुशासन और एक संयम होता है। खेड़े वालों, सुखदेव सिंह वालों, करम सिंह भंगू सी, गुरमुख सिंह शाह सी, दो तीन होर नौजवान सन जिन्हों के नाम मैनू याद नहीं। और जो मैं 1980 के करीब फिर सतगुरु जगजीत सिंह जी ने इतने श्री गुरु हरि सिंह जी नानक मानो पाए पर स्वामी को ग्रह जो सदा स्वाण करत नहीं जत नानक हर कदम एक मन हुए ਪਹੁਨਾਨ ਕੇ ਬਿਲਕੁਲ
ਪਲੀ ਕਉ ਮਾਰ ਰਸ ਵੇਨਾ ਕਟ ਕੋ ਜਤ ਤੁਮੈ ਕੋ ਕਾਉ ਕੋ ਨਾਰ ਨਾਰਕ ਫਿਰ ਹਰ ਪਲ ਤੇਰਾ ਤੇਰਾ ਕੋ ਮਨ ਮਾਰ ਜਗਰਤ ਨਾ ਸਭ ਝੂਠ ਹੈ ਜਾਣ ਪ੍ਰਸਾਦ ਨਾਲ ਤੂੰ ਅੰਗਦ ਪਰਮ ਪਦਵੀ ਪਾਵੇ ਸ਼੍ਰੀ ਸਤਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਖਾਈ ਪੈ ਸਹਾਏ ਪ੍ਰਿਆਮੀ ਸੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜੰਤੂ ਦੀਆ ਸ਼ਰਾਏ ਕਿਸੇ ਸਿਮਰਿਆ ਟੁੱਟੀ ਲਈ ਵਾਲਾ ਨਾਮ ਬਾਣੀ ਦਾ ਪ੍ਰਵਾਹ ਪਿਆਰੇ ਚਾਲੀ ਉੱਤੇ ਦੇ ਅੰਤ ਸ਼ਹੀਦਾਂ ਦੀ ਸੁਣਾਈ ਵੱਲ ਧਿਆਨ ਕਰਕੇ ਜੀ ਮਹਾਰ ਸਦਾ ਬਖਸ਼ਿਸ਼ ਕਰਤਾ ਹੋ ਧਰਮ ਧਰਮ ਸੇ ਪਾਤਸ਼ਾਹ ਧਰਤੀ ਤੇ ਆਪ ਜੀ ਦਾ ਨਾਮ ਜਪੇ ਕੋਈ ਦੁਖੀਆ ਖਾਲਸੇ ਦਾ ਪ੍ਰਕਾਸ਼ ਕਰੋ ਪ੍ਰਾਰਥਨਾ ਆਪ ਜੀ ਦੇ ਚਰਨਾਂ ਵਿੱਚ ਗਰੀਬ ਨਿਵਾਜ ਸੰਗਤ ਦੀ ਅਰਦਾਸ ਹੈ ਆਪ ਜੀ ਦਰ ਕਰਦੇ ਸਿੱਖ ਸੰਗ ਸੇਵਕ ਸਰਦਾਰ ਸੁਖਦੇਵ ਸਿੰਘ ਜੀ ਆਪ ਹੀ ਜਿੱਥੇ ਆਜੀ ਨੂੰ ਧੋ ਕੇ ਸਾਰ ਮਾਤਰ ਉਤੋਂ ਚਲਾਣਾ ਕਰਕੇ ਨੇ ਸੱਚੇ ਪਾਤਸ਼ਾਹ ਨਾਲ ਦੀ ਜੀਵ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਵਾਜ ਬਖਸ਼ੋ ਪਿੱਛੇ ਪਰਿਵਾਰ ਨੂੰ ਭਾਣਾ ਵਰਨ ਦਾ ਬਲ ਬਖਸ਼ੋ ਗਰੀਬ ਨਵਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਆਦਿ ਗ੍ਰੰਥ ਸਾਹਿਬ ਦੇ ਦੋ ਪਾਠਾਂ ਦੇ ਭੋਗ ਪਾਏ ਗਏ ਨੇ ਇਸ ਬੜੀ ਸੁਣੀ ਗੁਰਬਾਣੀ ਦਾ ਮਹਾਤਮਾ ਉਹਨਾਂ ਦੀ ਜੀਵ ਆਤਮਾ ਨੂੰ ਪ੍ਰਾਪਤ ਹੋਵੇ ਗਰੀਬ ਨਵਾਜ ਸੱਚੇ ਪਾਤਸ਼ਾਹ ਸਾਧ ਸੰਗਤ ਨੇ ਪਾਵਨ ਪਵਿੱਤਰ ਨਾਮ ਦਾ ਸਿਮਰਨ ਕੀਤਾ ਰਿਵਾਜ ਸੱਜੇ ਨੇ ਕਥਾ ਕੀਰਤਨ ਹੋਇਆ ਆਪ ਜੀ ਦਾ ਹਾਲ ਜਸ ਹੋਇਆ ਇਸ ਬੜੀ ਸੁਣੀ ਗੁਰਬਾਣੀ ਦਾ ਮਹਾਤਮਾ ਉਹਨਾਂ ਦੀ ਜੀਵ ਆਤਮਾ ਨੂੰ ਪ੍ਰਾਪਤ ਹੋਵੇ ਉਪਕਾਰੀ ਆਏ ਪਾਰੀ ਉਪਕਾਰੀ ਆਏ ਆਵੇ ਨਾ ਜਾਏ ਰੱਬ ਘੁੰਮਣ ਦੇ
पूछे रेख जरा को तुम ना तेरे को धक्का दिवाई करे बारे बुढ़े बारे बुढ़े तरने भैया सब जान लै गई है रे मान सपदा मूसा आ गया
पुत्र कलत्र लक्ष्मी माया पुत्र कलत्र क्योंकि कुदरत का दस्तूर है
ये सारिया चीजा बर्दाश्त करनिया पैनिया ने, लेकिन बिल्कुल ही ऐसे स्टेज तो भी तरीक उन्होंने संत गुरचरण सिंह की अंतम अरदास का जरा संचालन किया, उन्होंने श्रद्धांजलि अर्पित की। और इस तो बाद अगले दिन ही उन्होंने कनेडा वास्ते रवानगी करनी सी। असी इतों जाके पेट्रोल पंप से जीवन नगर घंटा दो घंटे कट्ठे बैठे हाँ, गलबात की है, उन्होंने एक किस्म की असी विदाई पार्टी दी उ, और उन्होंने शुभ यात्रा का जोड़ा है आदि कामनावान दे के असी 20 तरीक न अपना अपने घर गए हाँ। 21 तरीक न उन्होंने कनेडा की रवानगी वास्ते घरों सुबह 9-10 बजे चलना सी, रात की उन्होंने फ्लाइट सी, लेकिन 21 तरीक न ही अचानक सुबह 2-2:30 बजे उन्होंने हार्ट अटैक का दौरा आया, सरसे चले गए। डॉक्टर ने उसे चैकअप किया, संत जगतार सिंह जी भी उत्थे आए, असी लोग भी उत्थे पहुंचे, और डॉक्टर नाल सारा सलाह करने के बाद उन्होंने हर्ट के वाल दे विच कोई नुक्स सी, उहदा ऑपरेशन होना बनता सी। असी उन्होंने 3 बजे उतों विदा किया सरसा हॉस्पिटल तो, और बिल्कुल कोई इस तरह की लक्षण ही नहीं सके कि वह सानू सदीवी विछोड़ा दे जाएंगे। अपने आप वो इतों गड्डी दे विच एंबूलेंस दे विच बैठे, और जिस तरह के उहदे नाल जाण वाले साथियों ने दसिया, मैदानता होटल गुड़गावां दे विच, हॉस्पिटल गुड़गावां दे विच जदों पहुंचे, उत्थे भी वो अपने आप खुद जिहड़ा है उतर के अंदर गए ने। और डॉक्टरों के कोल पहुँचने तो बाद अद्धा पौना घंटा बाद उत्थे उन्होंने फिर दिल का दौरा आया, और जिस वजह करके सानू सदीवी विछोड़ा दे गए। बड़ी तकलीफ हुई, सारे इलाके में तकलीफ हुई, लेकिन कुछ कुदरत का इस तरह दस्तूर है कि सानू सफर करने को सिवाए होर कोई चारा नहीं। सो वो एक उन्होंने बारे मैं समझा कि बारी बारी गल्लां दोहराउण की बजाए कई साथी आउणगे माइक के उत्ते, वो सारा डिटेल दसणगे। लास्ट के बिरख साहब जोड़े ने वो उन्होंने बारे सारा जोड़ा है डिटेल के जानकारी देंगे। मैं समझा कि बहुत सारिया वो एक इस तरह के शब्द से बहुत ठंडे सुभा के मिलनसार, पर जोड़े गरजते नहीं सी, सिर्फ वरसते वरसते से। और बहुत सारिया राष्ट्रीय पद्धर दिया समाज सेवी संस्था है, उन्होंने भी बहुत उच्च सम्मान नाल सम्मानित किया। सरकारी प्रशासन ने भी, चाहे वह DC साहब से, चाहे कमिश्नर साहब से, या उस तो भी उच्च अधिकारी से, उन्होंने भी बड़ी बेरी ने वो बहुत घट साढ़े इलाके दे विच ने, उन्होंने शिक्षा के पद्धर खास तौर पर बहुत लंबे समय तक सतगुरु हरि सिंह जिहड़ा विद्यालय है उन्होंने प्रधान के तौर पर जिहड़ा है आप दियां सेवावां दित्तियां, इस कॉलेज में बुलंदियों पर पहुँचाया। मैं उन्होंने जिहड़ा अंतिम शब्द श्रद्धांजलि देने वास्ते सब तो पहला साढ़े कामरेड नरपिंदर सिंह जी ने, मैं उन्होंने अर्ज कराँगा कि वो 2 मिनट बैठे हैं। मेरे मन में अजे विश्वास नहीं, अखा भी यकीन नहीं कर रही कि सुखदेव सिंह साढ़े बच्चों चले गए, असी उन्होंने अंतम अरदास। सुखदेव सिंह नाल मेरा वाह उदों पिया जदों मैं अपना डेरा इस पिंड लाया सी, इत्थे नौजवानों ने मिल के एक शहीद भगत सिंह युवा क्लब बनाया, और उहदे वल्लों पहला अखा दा पहला खून दान दा कम आयोजित किया, साडे काम नूं प्रभावित हो के साडे काम तो जदों असीं अखा दे कैंप लई चर्चा की, तो सुखदेव सिंह होरां ने सारी जिम्मेवारी अपने सिर
ਮੈਨੂੰ ਯਾਦ ਹੈ ਔਰ ਅਜੇ ਵੀ ਮੇਰੀਆਂ ਅੱਖਾਂ ਸਾਹਮਣੇ ਉਹ ਸਾਰੇ ਸੀਨ ਘੁੰਮਦੇ ਨੇ ਕਿ ਕਿਵੇਂ ਇਲਾਕੇ ਦੇ ਕਈ ਪਿੰਡਾਂ ਦੇ ਹਜ਼ਾਰਾਂ ਲੋਕ ਜਿਹੜੇ ਅੱਖਾਂ ਦੀ ਦੇਖਭਾਲ ਲਈ ਆਪਣੀ ਜਿਹੜਾ ਉਹ ਦਿਖਾਉਣ ਲਈ ਇੱਥੇ ਆਏ ਸਨ। ਬੜੀ ਵੱਡੀ ਟੀਮ ਸੀ ਡਾਕਟਰਾਂ ਦੀ ਔਰ 8 ਦਿਨ ਦਾ ਇਹ ਆਯੋਜਨ ਸੀ। ਸਤਿਗੁਰੂ ਜੀ ਉਦੋਂ ਜਗਜੀਤ ਸਿੰਘ ਜੀ ਵੀ ਅਤੇ ਉਹਨਾਂ ਦੀ ਅਸ਼ੀਰਵਾਦ ਸਾਡੇ ਨਾਲ ਸਨ। ਡੀ ਸੀ ਸਾਹਿਬ ਅਵਤਾਰ ਸਿੰਘ ਸਨ, ਉਹਨਾਂ ਦੀ ਨਿਗਰਾਨੀ ਸੀ ਔਰ ਇਹ ਐਡਾ ਵੱਡਾ ਆਯੋਜਨ ਸੀ ਕਿ ਸਾਡੀ ਨਿੱਕੀ ਜਿਹੀ ਸੰਸਥਾ ਤੋਂ ਇਹ ਸੰਪੰਨ ਨਹੀਂ ਸੀ ਹੋ ਸਕਦਾ। ਔਰ ਸੁਖਦੇਵ ਸਿੰਘ ਦਾ ਵਿਅਕਤੀਤਵ ਮੈਂ ਪਹਿਲੀ ਵਾਰ ਉਦੋਂ ਪੜ੍ਹਿਆ ਜਦੋਂ ਉਸ ਕੈਂਪ ਦੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਉਹਨਾਂ ਨੇ ਹਰ ਪੱਖੋਂ ਨਿਗਰਾਨੀ ਪੱਖੋਂ ਔਰ ਉਹਦੇ ਆਯੋਜਨ ਦੇ ਵਿੱਚ ਮਰੀਜ਼ਾਂ ਦੀ ਦੇਖਭਾਲ, ਸਵੇਰੇ ਉਹਨਾਂ ਨੇ ਆ ਜਾਣਾ, ਚਾਹ ਪਾਉਣੀ ਹੈ, ਮਰੀਜ਼ਾਂ ਨੂੰ ਪੁੱਛਣਾ, ਹਾਲ ਪੁੱਛਣਾ ਹੈ ਅਤੇ ਅਖੀਰ 'ਚ ਸ਼ਾਮ ਨੂੰ ਜਦੋਂ ਸੌਣਾ ਹੈ ਉਦੋਂ ਦੁੱਧ ਪਿਆ ਕੇ ਫਿਰ ਵੀ ਉਹਨਾਂ ਦਾ ਹਾਲ ਚਾਲ ਪੁੱਛਣਾ। ਔਰ ਪਹਿਲੀ ਵਾਰ ਇਹ ਆਇਆ ਕਿ ਧਰਮ ਕਿਹੋ ਜਿਹੇ ਵਿਅਕਤੀ ਪੈਦਾ ਕਰਨਾ, ਧਰਮ ਨੂੰ ਚਾਹੀਦੇ ਨੇ ਕਿਹੋ ਜਿਹੇ ਵਿਅਕਤੀ ਪੈਦਾ ਕਰਦਾ ਹੈ, ਉਹਦੀ ਇੱਕ ਮਿਸਾਲ ਸੁਖਦੇਵ ਸਿੰਘ। ਮਾੜਾ ਜਾਂ ਪਹਿਰਾਵਾ ਨਹੀਂ, ਉਹ ਗੁਣ ਨੇ, ਉਹ ਤੁਹਾਡਾ ਵਿਅਕਤੀਤਵ ਹੈ ਜਿਹੜਾ ਤੁਹਾਡੀ ਪਹਿਚਾਣ ਬਣਾਉਂਦਾ ਹੈ ਕਿ ਇਹ ਧਰਮ ਕਿੰਨਾ ਉੱਚਾ। ਸੁਖਦੇਵ ਸਿੰਘ ਦੇ ਵਿਅਕਤੀਤਵ ਨੂੰ ਜਦੋਂ ਮੈਂ ਇਵੇਂ ਪੜ੍ਹਿਆ ਉਹਨਾਂ ਨੂੰ ਔਰ ਮੇਰਾ ਵਾ ਉਦੋਂ ਤੋਂ ਲੈ ਕੇ ਲਗਾਤਾਰ ਜਦੋਂ ਤੱਕ ਮੈਂ ਇਸ ਪਿੰਡ ਵੀ ਰਿਹਾ ਅਤੇ ਪਿੰਡ ਤੋਂ ਜਾਣ ਤੋਂ ਬਾਅਦ ਵੀ ਮੇਰਾ ਲਗਾਤਾਰ ਪਰਿਵਾਰ ਨਾਲ ਵੀ ਉਹਨਾਂ ਨਾਲ ਵੀ ਵਾਹ ਰਿਹਾ ਔਰ ਇੰਨੇ ਹੱਸਮੁੱਖ ਮਿਲਣ ਵਾਲੇ ਮਿਲਣਸਾਰ, ਇੰਨੀ ਨਿਮਰਤਾ, ਇੰਨੀ ਸੰਜੀਦਾ ਸ਼ਖਸੀਅਤ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਕ ਵਿਅਕਤੀ ਦੇ ਵਿੱਚ ਹੋਣੀਆਂ ਬਹੁਤ ਮੁਸ਼ਕਿਲ ਹੁੰਦੀਆਂ ਨੇ ਪਰ ਉਹਨਾਂ ਤਾਵੇਂ ਵਿਅਕਤੀਆਂ ਦੇ ਵਿੱਚੋਂ ਇੱਕ ਸੁਖਦੇਵ ਸਿੰਘ ਸਨ। ਮੈਂ ਇਹ ਸਮਝਦਾ ਕਿ ਬਹੁਤ ਹੀ ਨਾਮਧਾਰੀ ਪੰਥ ਲਈ ਇੱਕ ਇਹ ਮਿਸਾਲੀ ਵਿਅਕਤੀ ਨੇ, ਵਿਅਕਤਸਾਲੀ ਵਿਅਕਤੀ ਸਨ ਅਤੇ ਰਹਿਣਗੇ, ਇਸ ਕਰਕੇ ਸਦਾ ਹੀ ਅਸੀਂ ਉਹਨਾਂ ਨੂੰ ਯਾਦ ਕਰਾਂਗੇ, ਅਖੀਰ ਦੀ ਵਾਰ ਨਹੀਂ ਔਰ ਯਾਦ ਕੀਤਾ ਜਾਂਦਾ ਰਹੇ। ਇਹ ਉਹ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਿੱਖਣੀਆਂ ਚਾਹੀਦੀਆਂ ਨੇ ਸੁਖਦੇਵ ਸਿੰਘ। ਬਹੁਤ ਘਟਨਾਵਾਂ ਨੇ, ਮੈਂ ਕਿਉਂਕਿ ਇੱਥੇ ਨਿਵਾਣਾ ਜਿਹਾ ਇੱਕ ਪੱਤਰਕਾਰ ਵੀ ਸਾਂ, ਕਾਲਜ ਦੇ ਸਕੂਲ ਦੇ ਫੰਕਸ਼ਨਾਂ ਦੇ ਵਿੱਚ ਵੀ ਮੇਰਾ ਲਗਾਤਾਰ ਆਉਣ ਜਾਣ ਰਿਹਾ। ਜਦੋਂ ਇੱਥੇ ਕੋਈ ਧਾਰਮਿਕ ਕੋਈ ਸਭਾ ਹੁੰਦੀ ਸੀ, ਫੰਕਸ਼ਨ ਹੁੰਦਾ ਸੀ, ਸਤਿਗੁਰੂ ਜੀ ਆਉਂਦੇ ਸਨ, ਉਦੋਂ ਵੀ ਮੇਰਾ ਆਉਣਾ ਜਾਣਾ ਸੀ ਔਰ ਮੈਂ ਇਹ ਸਾਰੇ ਵਿੱਚ ਉਹਨਾਂ ਦੀ ਸੁਖਦੇਵ ਸਿੰਘ ਹੋਣਾ ਦੀ ਵਿੱਦਿਆ ਪ੍ਰਤੀ, ਲੋਕਾਂ ਦੀ ਭਲਾਈ ਲਈ ਜਿਹਨੂੰ ਮਾਨਵਤਾ ਵਾਲਾ ਪੱਖ, ਇਸ ਪ੍ਰਤੀ ਬੱਚਿਆਂ ਪ੍ਰਤੀ ਜਿਹੜੀ ਖੇਡਾਂ ਦੀ ਰੁਚੀ ਹੈ ਉਹਦੇ ਪ੍ਰਤੀ ਔਰ ਬਹੁਤ ਸਾਰੇ ਅਜਿਹੇ ਗੁਣ ਜਿਹੜੇ ਬਹੁਤੇ ਮਨੁੱਖਾਂ ਵਿੱਚ ਛੁਪੇ ਰਹਿੰਦੇ ਨੇ ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੀਆਂ ਨੇ ਜਿਹੜਾ ਕਦੇ ਉਹਨਾਂ ਜਾ ਨਹੀਂ ਹੁੰਦੀ। ਸਕੂਲ ਕਾਲਜ ਵਿੱਚ ਸਾਹਿਤਕ ਫੰਕਸ਼ਨ ਆਯੋਜਨ ਕਰਨ ਨੂੰ ਉਤਸ਼ਾਹਿਤ ਕੀਤਾ ਉਹਨਾਂ ਨੇ ਕਿ ਬੱਚਿਆਂ ਦੇ ਵਿੱਚ ਉਹ ਗੁਣ ਪੈਦਾ ਹੋਣ, ਉਹ ਗੰਭੀਰਤਾ ਪੈਦਾ ਹੋਵੇ ਤਾਂ ਕਿ ਉਹ ਸਮਾਜ ਦੇ ਚੰਗੇ ਇਨਸਾਨ ਬਣ ਸਕਣ ਔਰ ਇਹ ਸੋਚ ਬਹੁਤ ਘੱਟ ਮਤਲਬ ਸਾਡੇ ਜਿਹੜੇ ਅਸੀਂ ਕਮੇਟੀਆਂ ਦੇ ਪ੍ਰਧਾਨ ਬਣਾਉਂਦੇ ਨੇ ਹਾਂ ਉਹਨਾਂ ਵਿੱਚ ਹੁੰਦੀ ਹੈ, ਲੇਕਿਨ ਉਹਨਾਂ ਦੀ ਤੜਪ ਸਦਾ ਹੀ ਇਹ ਰਹੀ ਕਿ ਕਿਸੇ ਵੀ ਬਾਹਰੋਂ ਚੰਗੀਅਤ ਨੂੰ ਬੁਲਾਇਆ ਜਾਵੇ ਤਾਂ ਕਿ ਸਾਡੇ ਬੱਚੇ ਉੱਥੋਂ ਕੋਈ ਚੰਗੀਆਂ ਗੱਲਾਂ ਸਿੱਖਣ, ਚੰਗੇ ਗੁਣ ਸਿੱਖਣ ਔਰ ਇੱਕ ਚੰਗੇ ਇਨਸਾਨ ਬਣਨ ਵੱਲ ਜਿਹੜਾ ਹੈ ਉਹ ਆਪਣਾ ਸਫ਼ਰ ਸ਼ੁਰੂ ਕਰਨ, ਕਿਉਂਕਿ ਇਹੀ ਉਮਰ ਹੁੰਦੀ ਹੈ ਕਾਲਜ। ਖੇਡਾਂ ਵਿੱਚ ਉਹਨਾਂ ਨੇ ਇੰਨੇ ਖਿਡਾਰੀਆਂ ਨੂੰ ਉਤਸ਼ਾਹਿਤ ਕੀਤਾ ਔਰ ਵਿਸ਼ੇਸ਼ ਕਰਕੇ ਕਾਲਜ ਦੇ ਵਿੱਚ ਸਕੂਲ ਦੇ ਵਿੱਚ ਜਿਹੜੀ ਆਧੁਨਿਕ ਸਕੂਲ ਹੈ ਹਾਕੀ ਦੇ ਖਿਡਾਰੀਆਂ ਲਈ ਆਟੋਗ੍ਰਾਫੀ, ਉਹਦੇ ਲਈ ਜਿੰਨੀ ਭਾਜਨਾ ਕੀਤੀ, ਜਿੰਨੀ ਮਿਹਨਤ ਕੀਤੀ, ਇਹ ਆਪਣੇ ਆਪ ਵਿੱਚ ਇੱਕ ਮਿਸਾਲ। ਬਹੁਤ ਘੱਟ ਜਿਹੜੇ ਹੈ ਅਸੀਂ ਤਵੱਜੋ ਦਿੰਦੇ ਹਾਂ ਕਿ ਅਸੀਂ ਅੰਤਮ ਸਮੇਂ, ਕਿਉਂਕਿ ਜਦੋਂ ਮੈਂ ਇਹ ਪਿੰਡ ਆਇਆ ਸੀ ਇੱਥੇ ਉਹਦੇ ਸ਼ਮਸ਼ਾਨਾਂ ਦੀ ਹਾਲਤ ਦੇਖੀ ਅਤੇ ਬਹੁਤ ਹੀ ਜਿਹਨੂੰ ਕਹਿ ਲਈਏ ਕਿ ਤਰਸਯੋਗ ਹਾਲਤ, ਬਾਹਰੋਂ ਇਹਨਾਂ ਨੇ ਦੇਖੇ ਕੁਝ ਪਿੰਡਾਂ ਦੇ ਔਰ ਇਸ ਪਰਿਵਾਰ ਨੇ ਉਸ ਜਗ੍ਹਾ ਨੂੰ ਜਿਹੜੀ ਸਭ ਤੋਂ ਅਸੀਂ ਕਹਿ ਲੈਂਦੇ ਹਾਂ ਕਿ ਅਖੀਰਲੀ ਅਤੇ ਪਵਿੱਤਰ ਜਗ੍ਹਾ ਹੈ ਉਹਨੂੰ ਆਪਣੀ ਮਿਹਨਤ ਨਾਲ ਇੱਕ ਉਚੇਰੀ ਜਿਹੜੀ ਹੈਗੀ ਹੈ
ਉਹਦੇ ਵਿੱਚ ਤਬਦੀਲ ਕਰ ਦਿੱਤਾ ਜਗ੍ਹਾ ਦੇ ਵਿੱਚ, ਔਰ ਇਹ ਆਪਣੀ ਇੱਕ ਮਿਸਾਲ ਹੈ। ਬਹੁਤ ਸਾਰੇ ਬੱਚਿਆਂ ਦੀ ਆਰਥਿਕ ਮਦਦ ਜਿਹੜੀ ਹੈ ਕਰਨ ਦੀਆਂ ਬਹੁਤ ਸਾਰੀਆਂ ਰਿਪੋਰਟਾਂ ਮੇਰੇ ਕੋਲ ਵੀ ਨੇ, ਮੈਂ ਇਹ ਨਹੀਂ ਕਰਦਾ ਕਹਿੰਦਾ। ਧਾਰਮਿਕ ਸ਼ਖਸੀਅਤ ਬਹੁਤ ਹੀ ਦਿਖਾਵੇ ਵਾਲੀ ਉਹਨਾਂ ਦੀ ਨਹੀਂ ਰਹੀ, ਪਰ ਗੁਣ ਉਹਨਾਂ ਦੇ ਦਿਖਾਵੇ ਵਾਲੇ ਧਰਮ ਵਾਲਿਆਂ ਨਾਲੋਂ ਕਿਸੇ ਦੇ ਉੱਚੇ ਸਨ। ਔਰ ਇਹੀ ਕਾਰਨ ਹੈ ਕਿ ਸੁਖਦੇਵ ਸਿੰਘ ਦੀ ਪਹਿਚਾਣ ਨਾ ਅਸੀਂ ਰਾਜਨੀਤਿਕ ਉਹਨਾਂ ਲੀਡਰਾਂ ਵਿੱਚ ਕਰ ਦੇਖਦੇ ਹਾਂ, ਨਾ ਧਾਰਮਿਕ ਵਿੱਚ, ਲੇਕਿਨ ਇੱਕ ਮਾਨਵਤਾ ਦੇ ਅਟੈਚੀ ਦੇ ਰੂਪ ਵਿੱਚ, ਇੱਕ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਰੂਪ ਵਿੱਚ ਉਹਨਾਂ ਦਾ ਜਿਹੜਾ ਵਿਅਕਤੀਤਵ ਹੈ ਉਹ ਬਹੁਤ ਹੀ ਉਚੇਰਾ ਹੈ। ਮੈਂ ਅਜੋਕੀ ਪੀੜ੍ਹੀ ਨੂੰ, ਵਿਸ਼ੇਸ਼ ਕਰਕੇ ਜਿਹੜੀ ਅੱਜ ਪੀੜ੍ਹੀ ਹੈ, ਉਹਨਾਂ ਤੋਂ ਪ੍ਰੇਰਣਾ ਇਸ ਰੂਪ ਵਿੱਚ ਲੈਣੀ ਚਾਹਾਂਗਾ, ਕਿਉਂਕਿ ਮੈਨੂੰ ਪਤਾ ਹੈ ਕਿ 50ਵਿਆਂ 'ਚ ਜਦੋਂ ਉਹਨਾਂ ਦਾ ਜਨਮ ਹੁੰਦਾ ਹੈ ਅਤੇ ਇਹ ਇਲਾਕਾ ਜੰਗਲੀ ਇਲਾਕਾ ਸੀ। ਸਤਿਗੁਰ ਪ੍ਰਤਾਪ ਸਿੰਘ ਨੇ ਜਿਸ ਇਲਾਕੇ 'ਚ ਇਹ ਇੱਥੇ ਲਿਆ ਕੇ ਪਨਾਹ ਦਿੱਤੀ, ਉਜਾੜੇ ਤੋਂ ਸੰਪਾਪ ਤੋਂ ਜਿਹੜੇ ਉਜੜ ਕੇ ਆਏ ਪਰਿਵਾਰ, ਉਹਨਾਂ ਨੂੰ ਇੱਥੇ ਬਿਠਾਇਆ ਔਰ ਉਹਨਾਂ ਨੇ ਇਹ ਮਿਹਨਤ ਕਰਕੇ ਆਪਣੇ ਗੁਰੂ ਦੇ ਅਸ਼ੀਰਵਾਦ ਦੇ ਨਾਲ ਮਿਹਨਤ ਕਰਕੇ ਇਸ ਇਲਾਕੇ ਨੂੰ ਜਿਹੜਾ ਹੈ ਇਹ ਪ੍ਰਫੁੱਲਤ ਕੀਤਾ। ਸੁਖਦੇਵ ਸਿੰਘ ਦਾ ਬਚਪਨ, ਉਹਨਾਂ ਦੇ ਪਰਿਵਾਰ ਦਾ ਬਚਪਨ ਔਰ ਬਹੁਤ ਸਾਰੇ ਬਜ਼ੁਰਗ ਜਿਹੜੇ ਮੈਂ ਹੁਣ ਦੇਖਦਾ ਹਾਂ, ਉਹਨਾਂ ਦੀ ਉਹ ਪੀੜ੍ਹੀ ਜਿਹਨੇ ਉਸ ਔਖੀਆਂ ਹਾਲਤਾਂ ਨੂੰ ਦੇਖਿਆ, ਜਿਹੜੀਆਂ ਔਖੀਆਂ ਹਾਲਤਾਂ ਵਿੱਚੋਂ ਉਹ ਉੱਠੇ ਨੇ ਅਤੇ ਆਪਣੇ ਆਪ ਨੂੰ ਉਹਨਾਂ ਖੜਾ ਕੀਤਾ। ਆਰਥਿਕ ਤੌਰ 'ਤੇ, ਆਰਥਿਕ ਤੌਰ 'ਤੇ ਖੜ੍ਹੇ ਹੋਣ ਤੋਂ ਬਾਅਦ ਸਮਾਜਿਕ ਜ਼ਿੰਮੇਵਾਰੀ ਆਉਂਦੀ ਹੈ। ਔਰ ਇਹ ਦੇ ਵਿੱਚ ਅਸੀਂ ਦੇਖਦੇ ਹਾਂ ਇਸ ਖੇਤਰ ਵਿੱਚ ਵਿੱਦਿਆ ਦੇ ਜਿਹੜੀ ਇੱਕ ਮਿਸਾਲੀ ਸੰਸਥਾ ਖੜਾ ਕੀਤੀ ਸ਼੍ਰੀ ਗੁਰੂ ਹਰਿ ਸਿੰਘ ਮਹਾਵਿਦਿਆਲਿਆ, ਇਹਦੀ ਵੀ ਆਪਣੀ ਇੱਕ ਪਹਿਚਾਣ ਸੀ। ਅੱਜ ਬਹੁਤ ਸਾਰੇ ਪੰਜਾਬੀ ਦਾ ਰੌਲਾ ਪਾਉਂਦੇ ਨੇ, ਪੰਜਾਬੀ ਦੇ ਮੀਡੀਅਮ ਵਿੱਚ ਪਹਿਲਾ ਸਕੂਲ ਹਰਿਆਣੇ ਦੇ ਵਿੱਚ ਸ਼ਾਇਦ ਇਹੀ ਸੀ। ਔਰ ਇਹ ਸਾਰੀਆਂ ਚੀਜ਼ਾਂ, ਇਹ ਸਾਰੀਆਂ ਜਿਹੜਾ ਹੈ ਇਤਿਹਾਸ, ਇਹਨੂੰ ਯਾਦ ਰੱਖਣਾ ਚਾਹੀਦਾ ਹੈ। ਸੁਖਦੇਵ ਸਿੰਘ ਦਾ ਵਿਅਕਤੀਤਵ ਜਿਹੜਾ ਹੈ, ਉਹਨਾਂ ਦਾ ਆਪਣਾ ਜਿਹੜਾ ਜਿਹੜਾ ਵਿਕਾਸ ਹੈ ਉਹ ਇਹਨਾਂ ਵਿੱਚੋਂ ਹੀ ਹੋਇਆ ਹੈ। ਔਰ ਇਹੀ ਕਾਰਨ ਕਿ ਉਹਨਾਂ ਨੇ ਨਾਮਧਾਰੀ ਅਤੇ ਨੌਜਵਾਨਾਂ ਦੇ ਵਿੱਚ ਵਿੱਦਿਆ ਨੂੰ, ਖੇਡਾਂ ਨੂੰ ਅਤੇ ਸਮਾਜ ਸੇਵਾ ਦੀ ਭਾਵਨਾ ਨੂੰ ਜਿਹੜਾ ਉਹ ਪਹਿਲ ਦੇਣ ਲਈ ਹਮੇਸ਼ਾ ਰੁਚੀ ਰੱਖੀ ਹੈ। ਔਰ ਇਹੀ ਇਹ ਚੀਜ਼ ਜਿਹੜੀ ਉਹਨਾਂ ਨੂੰ ਦੂਜਿਆਂ ਨਾਲੋਂ ਵਿਖਰਾਉਂਦੀ ਹੈ। ਔਰ ਮੈਂ ਇਹੀ ਪੀੜ੍ਹੀ ਨੂੰ ਸੰਦੇਸ਼ ਦੇਣਾ ਚਾਹਾਂਗਾ ਸਤਿਗੁਰੂ ਜੀ ਹਾਜ਼ਰੀ ਵਿੱਚ, ਕਿ ਨਵੀਂ ਪੀੜ੍ਹੀ ਉਹਨਾਂ ਤੋਂ ਸਿੱਖਿਆ ਲਵੇ, ਆਪਣੀ ਪਹਿਚਾਣ ਇਸ ਰੂਪ ਵਿੱਚ ਬਣਾਏ ਕਿ ਸਾਨੂੰ ਦੂਜੇ ਧਰਮਾਂ ਵਾਲੇ ਦੂਜੇ ਲੋਕ ਵੀ ਜਿਹੜੇ ਉਹ ਕਰਨ ਕਿ ਇਹ ਧਰਮ ਦੇ ਵਿੱਚ ਜਿਹੜੇ ਗੁਣ ਮਨੁੱਖ ਨੂੰ ਦਿੰਦਾ ਹੈ ਧਰਮ, ਇਹ ਜਿਹੜੇ ਗੁਣ ਇਹਨਾਂ ਲੋਕਾਂ ਵਿੱਚ ਨੇ, ਇਹ ਗੁਣ ਸਭ ਤੋਂ ਪਵਿੱਤਰ ਨੇ, ਸਭ ਤੋਂ ਉੱਚੇ ਨੇ, ਸਭ ਤੋਂ ਸੁੱਚੇ ਨੇ। ਔਰ ਇਹ ਅਜਿਹੀਆਂ ਸ਼ਖਸੀਅਤਾਂ ਸੁਖਦੇਵ ਸਿੰਘ ਵਾਲੀਆਂ ਉਹ ਪੈਦਾ ਕਰਦੇ ਸੁਨਰਥ ਨੇ, ਤਾਂ ਕਿ ਇੱਕ ਨਰੋਆ ਸੁਧਾਰਨੇ ਦੀ ਯਾਦ 'ਚ ਨਹੀਂ ਇਹਨਾਂ ਕੁਝ ਕਹਿੰਦਾ ਹੋਇਆ। ਮੈਂ ਇੱਕ ਵਾਰ ਫਿਰ ਸੁਖਦੇਵ ਸਿੰਘ ਨੂੰ ਯਾਦ ਕਰਦਾ, ਔਰ ਯਾਦ ਕਰਦਿਆਂ ਮੈਂ ਇਹ ਵੀ ਆਸ ਰੱਖਾਂਗਾ ਕਿ ਅਸੀਂ ਹਰ ਸਾਲ ਉਹਨਾਂ ਨੂੰ ਯਾਦ ਕਰਨ ਲਈ ਕੋਈ ਨਾ ਕੋਈ ਬਹਾਨਾ ਜਿਹੜਾ ਉਹ ਜ਼ਰੂਰ ਲੱਭਣ ਲਈ ਜਿਹੜਾ ਉਪਰਾਲਾ ਕਰੀਏ। ਧੰਨਵਾਦ। ਹੁਣ ਮੈਂ ਇੱਕ ਛੋਟਾ ਜਿਹਾ ਬੱਚਾ ਆਸਾ ਸਿੰਘ ਮੰਨਣ, ਜਿਹੜਾ ਕਿ ਸੁਖਦੇਵ ਸਿੰਘ ਜੀ ਹੋਰਾਂ ਦਾ ਦੋਹਤ ਆਇਆ ਜਗਜੀਤ ਨਗਰ ਤੋਂ, ਉਹ ਇੱਕ ਛੋਟੀ ਜਿਹੀ ਕਵਿਤਾ ਪੇਸ਼ ਕਰਨਗੇ। ਔਰ ਮੈਂ ਬਾਪੂ ਜੀ ਵੱਲੋਂ ਦੋ ਲੈਣਾ ਸਤਿਗੁਰੂ ਜੀ ਦੇ ਚਰਨਾਂ ਵਿੱਚ ਪੇਸ਼ ਕਰਨ ਜਾ ਰਿਹਾ ਹਾਂ। ਔਰ ਫਾਸਲਾ ਰੱਖਿਆ ਹੈ ਇਸ ਤੇਰਾ, ਰੱਖ ਲਵੋ ਭਾਵੇਂ ਅਨੁਸਾਰ ਮੈਨੂੰ, ਪਰ ਆਪਣੇ ਦਾ ਰੱਖ ਲਵੋ ਬੋਲਾ, ਨਹੀਂ ਚਾਹੀਦਾ ਮੁਖ ਦੁਆਰ ਮੈਨੂੰ, ਤੇਰੇ ਵੱਲਿਓ ਨਾ ਮੁਖ ਮੋੜ ਸਨ, ਭਾਵੇਂ ਕੁਝ ਆਖੇ ਸੰਸਾਰ ਮੈਨੂੰ। ਹੁਣ ਮੇਰੇ ਵੱਲੋਂ ਦੋ ਲੈਣਾ ਬਾਪੂ ਜੀ ਦੀ ਯਾਦ ਵਿੱਚ, ਅੱਖੀਆਂ ਦੇ ਤਾਰੇ ਅੱਜ ਨਜ਼ਰੀ ਨਾ ਆਉਣ, ਸਾਨੂੰ ਘਾਟ ਪੈ ਗਈ ਬਾਪੂ ਜੀ ਉਹ ਪੂਰੀ ਕਰੂਗਾ ਕੌਣ, ਇਹ ਸੀ ਸਤਿਗੁਰਾਂ ਦੇ ਪਿਆਰੇ, ਆਓ ਕਰੀਏ ਯਾਦ ਉਹਨਾਂ ਨੂੰ ਸਾਰੇ। ਬਾਪੂ ਜੀ ਤੁਹਾਡੇ ਤੋਂ ਜਾਣ ਮਗਰੋਂ ਘਰ ਵਿੱਚ ਹਨੇਰਾ ਛਾ ਗਿਆ ਏ, ਹਾਲ ਹੋਇਆ ਮੇਰਾ ਵੋਟ ਵਾਲਾ ਜਿਸ ਦਾ
ਸਾਨੂੰ ਤੁਹਾਡਾ ਰੱਬ ਵਰਗਾ ਰੱਬ ਇਹਨਾਂ ਕਹਿਰ ਕਿਉਂ ਘੁਮਾ ਗਿਆ ਹੈ? ਅੱਜ ਦਿਲ ਰੋਇਆ ਬਹੁਤ ਜ਼ਿਆਦਾ ਜਦੋਂ ਤੁਹਾਡਾ ਦਿੱਤਾ ਖਿਡੌਣਾ ਨਜ਼ਰੀ ਪੈ ਗਿਆ ਹੈ। ਮੇਰੇ ਕੱਪੜਿਆਂ 'ਚੋਂ ਆਉਂਦੀ ਮੈਂ ਤੁਹਾਡੀ ਰੂਹ ਵਿੱਚ ਹਵਾਵਾਂ ਜੇ ਦਿਸਦੀ ਹੈ। ਆਉਂਦਾ ਕੋਈ ਨਹੀਂ ਉੱਥੋਂ ਗਿਆ ਮੁੜ ਕੇ, ਇਹ ਤਾਂ ਗੱਲ ਬਸ ਅੰਦਰਲੀ ਖਿੱਚਦੀ ਹੈ। ਤੁਹਾਡੇ ਪਾਏ ਬੋਸਿਆਂ 'ਤੇ ਤੁਰ ਪਿਆ ਕੁੱਕਰ ਤੁਹਾਡਾ, ਰਾਤੀ ਮੈਂ ਸੁਪਨੇ ਅੰਦਰ ਸ਼ਾਬਾਸ਼ ਸ਼ੇਰਾ ਕਹਿ ਗਏ ਹਾਂ। ਤੁਹਾਡੇ ਬਿਨਾਂ ਕੌਣ ਆਸੇ ਨੂੰ ਬੁਲਾਊ ਹੱਸ ਕੇ, ਅੱਖਾਂ ਰੋਂਦੀਆਂ ਨੂੰ ਕੌਣ ਹਸਾਊ ਹੱਸ ਕੇ, ਮੈਨੂੰ ਕਵੀ ਕਹਿ ਕੇ ਕੌਣ ਬੁਲਾਊ ਹੱਸ ਕੇ। ਤੁਸੀਂ ਜਾਣ ਲੱਗਿਆ ਸਾਨੂੰ ਕਿਉਂ ਨਾ ਗਏ ਦੱਸ ਕੇ, ਮੈਨੂੰ ਬਹੁਤ ਯਾਦ ਆਉਂਦੀ ਹੈ ਤੁਹਾਡੇ ਪਿਆਰ ਦੀ, ਨਹੀਂ ਭੁੱਲਣੀ ਭੁਲਾਇਆ ਯਾਦ ਤੁਹਾਡੇ ਪਿਆਰ ਦੀ, ਨਹੀਂ ਭੁੱਲਣੀ ਭੁਲਾਇਆ ਯਾਦ ਤੁਹਾਡੇ ਪਿਆਰ ਦੀ। ਕਥਾਵਾਚਕ ਸੰਤ ਨਿਸ਼ਾਨ ਸਿੰਘ ਜੀ, ਉਹ ਦੋ ਮਿੰਟਾਂ ਵਾਸਤੇ, ਔਰ ਨਾਲ ਇਹ ਵੀ ਨਿਵੇਦਨ ਕਰਾਂਗਾ ਕਿ ਵਕਤਾ ਥੋੜ੍ਹਾ ਜਿਹਾ ਟਾਈਮ ਦਾ ਧਿਆਨ ਰੱਖਣ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਭ ਗੱਜ ਕੇ ਕਹੋ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ। ਅੱਜ ਆਪਾਂ ਨੰਬਰਦਾਰ ਸੁਖਦੇਵ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਨਿਮਿਤ ਹੋ ਰਹੇ ਅਰਦਾਸ ਸਮਾਗਮ ਵਿੱਚ ਹਾਜ਼ਰੀ ਭਰਨ ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਾਵਨ ਪਵਿੱਤਰ ਦਰਸ਼ਨ ਕਰ ਸਕੇ, ਆਪਣੇ ਜੀਵਨ ਦੀਆਂ ਇਹਨਾਂ ਘੜੀਆਂ ਨੂੰ ਵੇਖੇ ਵਜਾਉਣ ਵਾਸਤੇ, ਸੁੰਦਰ ਬਣਾਉਣ ਵਾਸਤੇ ਆਏ ਹਾਂ। ਮੈਂ ਇੱਕੋ ਬੇਨਤੀ ਹੀ ਆਪ ਜੀ ਦੇ ਸਨਮੁਖ ਕਰਾਂਗਾ। ਸੰਤ ਸੁਖਦੇਵ ਸਿੰਘ ਜੀ, ਨੰਬਰਦਾਰ ਗੁਰਦੇਵ ਸਿੰਘ ਜੀ, ਇਹ ਉਹ ਪਰਿਵਾਰ ਜਿਨ੍ਹਾਂ ਨੂੰ ਇਸ ਗੱਲ ਦਾ ਮਾਣ ਹਾਸਲ ਹੋਇਆ ਕਿ ਜਿਨ੍ਹਾਂ ਦੇ ਦਾਦਾ ਜੀ ਸੰਤ ਸੁੰਦਰ ਸਿੰਘ ਜੀ, ਜਿਨ੍ਹਾਂ ਨੂੰ ਇੱਕ ਉੱਚ ਕੋਟੀ ਦਾ ਸ਼ੁੱਧ ਕਿਰਤੀ ਸਿੱਖ ਮੰਨਿਆ ਗਿਆ ਹੈ, ਸੰਤ ਅਰਨ ਸਿੰਘ ਜੀ ਵਹਿਮੀ ਜੀ ਨੇ ਦਸ ਜੀਵਨ ਵਿੱਚ ਉਹਨਾਂ ਨੂੰ ਫਿਲੋਕੇ ਨਗਰ ਵਿੱਚ ਵੱਸਦਾ ਇੱਕ ਸ਼ੁੱਧ ਵਿਹਾਰ ਵੀ ਸ਼ੁੱਧ ਕਿਰਤ ਕਰਨ ਵਾਲਾ ਪਰਿਵਾਰ, ਸ਼ੁੱਧ ਕਿਰਤੀ ਮਨੁੱਖ ਜਿਹੜਾ ਹੈ ਉਹ ਮੰਨਿਆ, ਜਿੱਥੇ ਉਹਨਾਂ ਦੀ ਦਾਦੀ ਮਾਤਾ ਈਸ਼ਰ ਕੌਰ, ਸੂਬਾ ਵਰਿਆਮ ਸਿੰਘ ਜੀ ਦੇ ਭੈਣ ਹੋਣ ਦਾ ਜਿਨ੍ਹਾਂ ਨੂੰ ਮਾਣ ਹਾਸਲ ਹੋਇਆ। ਇੱਕ ਵੱਡਾ ਗੁਰਸਿੱਖੀ ਵਾਲਾ ਪਰਿਵਾਰ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਉਹ ਪਰਿਵਾਰ ਹੈ, ਇਹ ਉਹ ਘਰ ਹੈ ਜਿਸ ਘਰ ਨੂੰ ਗਰੀਬ ਨਿਵਾਜ ਸਤਿਗੁਰੂ ਜਗਜੀਤ ਸਿੰਘ ਸੱਚੇ ਪਾਤਸ਼ਾਹ ਕਿਰਪਾ ਕਰਕੇ ਕਈ ਵਾਰ ਇਹ ਵਚਨ ਕਰਦੇ ਸਨ, ਇਹ ਮੇਰਾ ਆਪਣਾ ਘਰ ਹੈ। ਸਤਿਗੁਰੂ ਦਾ ਹੀ ਸਾਰਾ ਕੁਛ ਹੁੰਦਾ, ਸਿੱਖ ਦਾ ਜੋ ਕੁਝ ਵੀ ਹੈ ਅਸਲ ਵਿੱਚ ਤੇ ਹੁੰਦਾ ਸਤਿਗੁਰੂ ਦਾ ਹੀ ਹੈ, ਪਰ ਸਿੱਖ ਦਾ ਜਿਹੜਾ ਸਾਰਾ ਕੁਛ ਹੈ ਉਹਦੀ ਸੰਪਤੀ, ਧਨ, ਦੌਲਤ, ਜਸ, ਜੋ ਕੁਛ ਵੀ ਹੈਗਾ ਉਹ ਉਸ ਦਿਨ ਸਫਲਾ ਹੁੰਦਾ ਜਿਸ ਦਿਨ ਸਤਿਗੁਰੂ ਉਸਨੂੰ ਪ੍ਰਵਾਨ ਕਰ ਲੈਣ। ਤੋ ਸਿੰਘ ਗੁਰਦਾਸ ਜੀ ਨੇ ਜੀਵਨ ਮੁਕਤ ਮਨੁੱਖ ਦੀ ਗੱਲ ਕੀਤੀ ਹੈ ਕਿ ਜੀਵਨ ਮੁਕਤ ਮਨੁੱਖ ਕਿਹੋ ਜਿਹਾ ਹੁੰਦਾ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰਸਿੱਖੀ ਗੁਰਸਿੱਖ ਲੈ, ਅੰਦਰ ਸਿਆਣਾ ਬਾਹਰ ਭੋਲਾ। ਸਿੱਖ ਕਿਹੋ ਜਿਹਾ ਹੁੰਦਾ? ਗੁਰੂ ਦੀ ਸਿੱਖਿਆ ਨੂੰ ਲੈ ਕੇ ਆਪਣੇ ਅੰਦਰ ਦ੍ਰਿੜ ਕਰ ਲਿਆ ਉਸ ਸਿੱਖ ਨੇ, ਔਰ ਉਹ ਵੇਖਣ ਮਾਤਰ ਬੇਸ਼ੱਕ ਬਹੁਤਾ ਸਿਆਣਾ ਨਾ ਮਹਿਸੂਸ ਹੁੰਦਾ ਹੋਵੇ, ਜਿਨ ਪੱਟ ਅੰਦਰ ਬਾਹਰ ਬੁੱਧੜ ਤੇ ਭਲੇ ਸੰਸਾਰ, ਤਿਰ ਨਿਹੁ ਲਗਾ ਰੱਬ ਸੇਤੀ ਦੇਖਣ ਕਉ ਦੀਦਾਰ। ਇਹੋ ਜਿਹੀ ਅਵਸਥਾ ਵਾਲੇ ਸਿੱਖਾਂ ਨੂੰ ਜੀਵਨ ਮੁਕਤ ਆਖਿਆ ਗਿਆ ਕਿ ਉਹਨਾਂ ਨੇ ਜੋ ਕੁਛ ਵੀ ਮੰਨਿਆ, ਕਿਉਂਕਿ ਜਦੋਂ ਸਤਿਗੁਰੂ ਦੀ ਸਿੱਖਿਆ ਸਤਿਗੁਰੂ ਦਾ ਉਪਦੇਸ਼ ਮੰਨਿਆ ਜਾਵੇ ਉਹ ਤਾਂ ਹੀ ਮੰਨਿਆ ਜਾ ਸਕਦਾ ਜੇ ਸਿੱਖ ਵਾਕਿਆ ਹੀ ਆਪਣੇ ਅੰਦਰ ਭੋਲਾ ਬਣ ਜਾਏ। ਜੇ ਸਿਆਣਾ ਬਣੇਗਾ ਤਾਂ ਸਿੱਖਿਆ ਨਹੀਂ ਮੰਨ ਸਕਦਾ, ਉਪਦੇਸ਼ ਨਹੀਂ ਮੰਨ ਸਕਦਾ। ਉਪਦੇਸ਼ ਉਦਣ ਹੀ ਮੰਨਿਆ ਜਾਏਗਾ ਜਿਸ ਦਿਨ ਆਪਣੀ ਮੱਤ ਲੰਬੇ ਰੱਖ ਲਵੇਗਾ। ਗੁਰ ਕੀ ਮੱਤ ਤੂੰ ਲੇਹ ਇਆਨੇ, ਗੁਰੂ ਦੀ ਮੱਤ ਇਆਣਾ ਲੈ ਬਣ ਕੇ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਤੋ ਭਾਈ ਗੁਰਦਾਸ ਜੀ ਪਹਿਲੀ ਨਿਸ਼ਾਨੀ ਗੁਰਸਿੱਖ ਦੀ ਇਹ ਦੱਸਦੇ ਨੇ ਕਿ ਗੁਰਸਿੱਖੀ ਗੁਰਸਿੱਖ ਲੈ, ਅੰਦਰ ਸਿਆਣਾ ਬਾਹਰ ਭੋਲਾ, ਇਹੋ ਜਿਹੀ ਅਵਸਥਾ ਵਾਲਾ ਸਿੱਖ ਹੋਵੇ। ਦੂਸਰੀ ਨਿਸ਼ਾਨੀ ਉਹ ਕਹਿੰਦੇ ਨੇ ਸ਼ਬਦ ਸੁਰਤ ਸਾਵਧਾਨ ਹੋਏ।
ਉਹਦੀ ਸ਼ਬਦ ਅਤੇ ਸੁਰਤ ਜਿਹੜੀ ਹੈ ਇੱਕ ਮਿੱਕ ਹੋ ਜਾਵੇ, ਆਪਣੀ ਸੁਰਤੀ ਨੂੰ ਸ਼ਬਦ ਨਾਲ ਜੋੜ ਲਵੇ। ਪਰ ਉਹਦੀ ਨਿਸ਼ਾਨੀ ਕੀ ਹੋਵੇਗੀ, ਬਾਹਰੀ ਰੂਪ ਵਿੱਚ ਜਦੋਂ ਉਸਨੂੰ ਵੇਖਣਾ ਹੋਵੇਗਾ ਤੇ ਉਹ ਕਿਸ ਤਰ੍ਹਾਂ ਦਾ ਮਹਿਸੂਸ ਹੋਵੇਗਾ? ਭਾਈ ਸਾਹਿਬ ਜੀ ਕਹਿੰਦੇ ਨੇ ਉਹ ਇਸ ਤਰ੍ਹਾਂ ਦਾ ਮਹਿਸੂਸ ਹੋਵੇਗਾ ਕਿ ਵਿਅਕਤੀ ਝਲਕਦੀ ਦਿਸੇ। ਇਸ ਤਰ੍ਹਾਂ ਦਾ ਜਿਹੜਾ ਜੀਵਨ ਮਨੁੱਖ ਹੈ ਉਸਨੂੰ ਜੀਵਨ ਮੁਕਤ ਆਖਿਆ ਗਿਆ। ਤੀਸਰੀ ਭਾਈ ਸਾਹਿਬ ਜੀ ਨੇ ਨਿਸ਼ਾਨੀ ਜਿਹੜੀ ਲਿਖੀ ਹੈ, ਭਾਈ ਸਾਹਿਬ ਜੀ ਲਿਖਦੇ ਨੇ ਸਤਿਗੁਰੂ ਦਰਸ਼ਨ ਦੇਖਣਾ। ਉਹ ਦੇਖਦਾ ਕੀ ਹੈ ਸੰਸਾਰ ਵਿੱਚ? ਸਤਿਗੁਰੂ ਦਾ ਦਰਸ਼ਨ। ਉਹ ਕਹਿੰਦੇ ਨੇ ਸਤਿਗੁਰ ਦਰਸ਼ਨ ਦੇਖਣਾ ਸਾਧ ਸੰਗਤ ਬਿਨ ਅੰਨਾ ਕੋੜਾ। ਉਹਦੀ ਅਵਸਥਾ ਇਹੋ ਜਿਹੀ ਹੁੰਦੀ ਹੈ ਕਿ ਸਾਧ ਸੰਗਤ ਤੋਂ ਬਿਨਾਂ ਅਤੇ ਸਤਿਗੁਰੂ ਤੋਂ ਬਿਨਾਂ ਹੋਰ ਸਾਰੇ ਪਾਸਿਆਂ ਨੂੰ ਅੰਨਾ ਕੋੜਾ ਭਾਵ ਹਨੇਰਾ ਕੋੜਾ ਹੀ ਸਮਝਦਾ, ਇਕੱਠਿਆ ਹੋਇਆ ਥਾਂ ਹੀ ਸਮਝਦਾ। ਇਹੋ ਜਿਹੀ ਅਵਸਥਾ ਵਾਲਾ ਉਹ ਸਿੱਖ ਹੁੰਦਾ, ਪੈਰੀ ਪੈ ਪਾ ਖਾਕ ਹੋਏ ਚਰਨ ਧੋਏ ਚਰਨੋਦਕ ਝੋਲਾ। ਨਿਮਰਤਾ ਉਸਦੇ ਅੰਦਰ ਇੰਨੀ ਹੋਵੇ ਕਿ ਸਾਧ ਸੰਗਤ ਦੇ ਸਿੱਖਾਂ ਦੇ ਚਰਨ ਧੋ ਕੇ ਉਹਨਾਂ ਨੂੰ ਚਰਨੋਦਕ ਨੂੰ ਪ੍ਰਵਾਨ ਕਰਦਾ ਹੋਵੇ ਔਰ ਸਮਝੇ। ਜਿਸ ਤਰ੍ਹਾਂ ਭੌਰਾ ਜਿਹੜਾ ਹੈ ਉਹ ਫੁੱਲ ਦੇ ਦੁਆਲੇ ਗੁਜ਼ਾਰਾ ਕੱਢਦਾ, ਦੂਰ ਨਹੀਂ ਜਾਂਦਾ, ਉਸੇ ਤਰ੍ਹਾਂ ਸਤਿਗੁਰੂ ਦੇ ਸਿੱਖ ਦਾ ਚਿੱਤ ਜਿਹੜਾ ਹੈ, ਹਿਰਦਾ ਜਿਹੜਾ ਹੈ, ਉਹ ਆਪਣੇ ਸਤਿਗੁਰੂ ਦੇ ਚਰਨਾਂ ਕਮਲਾਂ ਤੋਂ ਕਦੇ ਵੀ ਦੂਰ ਨਹੀਂ ਹੁੰਦਾ। ਅਤੇ ਕਹਿੰਦੇ ਨੇ ਭਵਜਲ ਅੰਦਰ ਰਹਿ ਮਿਰੋਲਾ। ਭਵਜਲ ਭਵ ਸਾਗਰ ਭਵ ਸੰਸਾਰ ਦੇ ਵਿੱਚ ਰਹਿੰਦਿਆਂ ਹੋਇਆਂ, ਇਸ ਸੰਸਾਰ ਸਾਗਰ ਵਿੱਚ ਰਹਿੰਦਿਆਂ ਹੋਇਆਂ ਉਹ ਨਿਰਲੇਪ ਰਹੇ ਇਹਨਾਂ ਸਾਰੀਆਂ ਗੱਲਾਂ ਤੋਂ ਅਤੇ ਜੀਵਨ ਮੁਕਤ ਸਚਾਵਾ ਚੋਲਾ। ਇਹੋ ਜਿਹੇ ਸਿੱਖ ਸੰਗ ਸਾਡੇ ਨੰਬਰਦਾਰ ਸੁਖਦੇਵ ਸਿੰਘ ਜੀ, ਬੇਸ਼ੱਕ ਉਹਨਾਂ ਨੂੰ ਅਸੀਂ ਸੰਸਾਰਿਕ ਰੂਪ ਵਿੱਚ ਨੰਬਰਦਾਰ ਸੁਖਦੇਵ ਸਿੰਘ ਕਹਿੰਦੇ ਹਾਂ, ਪਰ ਮੈਂ ਕਹਾਂਗਾ ਕਿ ਉਹ ਸੱਚਮੁੱਚ ਇੱਕ ਸੰਤ ਸਨ ਜਿਨ੍ਹਾਂ ਨੇ ਸਾਰਾ ਕੁਝ ਆਪਣਾ ਆਪਣੇ ਸਤਿਗੁਰੂ ਦੇ ਚਰਨਾਂ ਵਿੱਚ ਅਰਪਿਤ ਕੀਤਾ ਹੋਇਆ ਸੀ। ਜਦੋਂ ਉਹਨਾਂ ਦੇ ਪਿਤਾ ਜੀ ਚੜ੍ਹਾਈ ਕੀਤੇ ਅਤੇ ਨੰਬਰਦਾਰ ਗੁਰਦੇਵ ਸਿੰਘ ਜੀ ਬਹੁਤ ਛੋਟੇ ਸਨ, 5-6 ਸਾਲ ਦੀ ਅਵਸਥਾ ਸੀ, ਅਤੇ ਉਸ ਵੇਲੇ ਜਗਤ ਦੇ ਰਿਵਾਜ਼ ਅਨੁਸਾਰ ਬੱਚੇ ਨੂੰ ਪੱਗ ਬਣਾਈ ਜਾਂਦੀ ਹੈ ਅਤੇ ਨੰਬਰਦਾਰ ਜੀ ਦੀ ਦਾਦੀ ਜੀ ਨੇ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਜੀ ਦੇ ਦਾ ਵਕਤ ਸੀ, 1950 ਦਾ ਸਮਾਂ ਸੀ, ਉਦੋਂ ਨੰਬਰਦਾਰ ਸੁਖਦੇਵ ਸਿੰਘ ਜੀ ਤਾਂ ਬਹੁਤ ਛੋਟੇ ਸਨ ਹਾਲੇ, ਅਤੇ ਜਦੋਂ ਆਖਿਆ ਗਿਆ ਜੀ ਪੱਗ ਬਣਾਉਣ ਦੀ ਗੱਲ ਵੀ ਪੱਗ ਬਣਾਉਣੀ ਹੈ, ਅਤੇ ਉਹਨਾਂ ਆਖਿਆ ਨਹੀਂ ਪੱਗ ਨਹੀਂ ਬਣਾਉਣੀ। ਕਿਉਂ ਨਹੀਂ ਬਣਾਉਣੀ? ਕਿਉਂਕਿ ਸਤਿਗੁਰੂ ਪ੍ਰਤਾਪ ਸਿੰਘ ਅਸਲੀ ਪਿਤਾ ਨੇ ਇਹਨਾਂ ਦੇ, ਇਹਨਾਂ ਦੇ ਅਸਲੀ ਪਿਤਾ ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਪਹਿਲਾਂ ਆਪਣਾ ਘਰ ਸਮਝਦੇ ਰਹੇ। ਇਸੇ ਤਰ੍ਹਾਂ ਹੀ ਇਸ ਘਰ ਦੇ ਨਾਲ ਘਰ ਦਾ ਪਿਆਰ ਜਿਹੜਾ ਹੈ ਉਹ ਸਤਿਗੁਰੂ ਜੀ ਦੇ ਚਰਨਾਂ ਕਮਲਾਂ ਨਾਲ ਬਣਿਆ ਰਹੇ, ਇਹ ਸਾਂਝ ਜਿਹੜੀ ਹੈ ਸਾਧ ਸੰਗਤ ਵਾਲੀ ਗੁਰਸਿੱਖੀ ਵਾਲੀ ਇਹ ਬਣੀ ਰਹੇ। ਇੰਨੀਆਂ ਕੁ ਬੇਨਤੀਆਂ ਕਰਦਾ ਖਿਮਾ ਦਾ ਜਾਚ ਖਾਂ, ਸਤਿ ਸ਼੍ਰੀ ਅਕਾਲ। ਮੈਂ ਹੁਣ ਨਿਵੇਦਨ ਕਰਾਂਗਾ ਗੁਰਦੇਵ ਸਿੰਘ ਜੀ ਵਿਰਕ ਐਡਵੋਕੇਟ, ਜਿਹੜੇ ਕਿ ਹਰਿਆਣਾ ਹਾਈ ਕੋਰਟ ਦੇ ਅਡੀਸ਼ਨਲ ਐਡਵੋਕੇਟ ਜਨਰਲ ਸਾਹਿਬ ਕਰ ਰਹੇ ਨੇ, ਉਹ ਇੱਕ ਮਿੰਟ ਵਾਸਤੇ। ਸ੍ਰੀ ਸਤਿਗੁਰੂ ਜੀ ਅਤੇ ਪਵਿੱਤਰ ਗੁਰਬਾਣੀ ਦੀ ਹਜ਼ੂਰੀ ਵਿੱਚ ਜੁੜ ਬੈਠੇ ਸਾਧ ਸੰਗਤ ਜੀ, ਆਪਣੀ ਰਸਨਾ ਪਵਿੱਤਰ ਕਰਨ ਵਾਸਤੇ ਇੱਕ ਵਾਰੀ ਸਾਰੇ ਕਹੋ ਧੰਨ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ। ਸਵਰਗਵਾਸੀ ਸਤਿਕਾਰਯੋਗ ਸੁਖਦੇਵ ਸਿੰਘ ਜੀ ਨੂੰ ਕਰਦਾ, ਜਿਨ੍ਹਾਂ ਦੇ ਜਾਣ ਦਾ ਅਜੇ ਵਕਤ ਨਹੀਂ ਸੀ, ਪਰ ਉਹ ਕਹਿੰਦੇ ਨਾ ਸਾਧ ਸੰਗਤ ਜੀ ਜਦੋਂ ਪਰਮਾਤਮਾ ਦੀ ਦਿੱਤੀ ਹੋਈ ਸਵਾਸਾਂ ਦੀ ਪੂੰਜੀ ਪੂਰੀ ਹੋ ਜਾਵੇ ਤਾਂ ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ। ਇਸੇ ਤਰ੍ਹਾਂ ਹੀ ਨੰਬਰਦਾਰ ਜੀ ਦੇ ਨਾਲ ਸੁਖਦੇਵ ਸਿੰਘ ਜੀ ਨੰਬਰਦਾਰ ਦੇ ਜਾਣ ਦੇ ਨਾਲ ਸਾਡੇ ਨਾਮਧਾਰੀ ਪੰਥ, ਸਾਡੇ ਇਸ ਸਿੱਖ ਸਮਾਜ ਅਤੇ ਸਮੁੱਚੀ ਜਿਹੜੀ ਸਾਡੀ ਇਲਾਕਾ ਹੈ, ਜੋ ਉਸਨੂੰ ਘਾਟ ਹੈ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਦੇ ਵੀ ਨਾ ਪੂਰੀ ਹੋਣ ਵਾਲੀ ਉਹ ਘਾਟ ਹੈ ਜਿਹੜੀ ਪਿੱਛੇ ਛੱਡ ਕੇ ਗਈ। ਬਚਪਨ ਦੇ ਵਿੱਚ ਹੀ ਸਰਦਾਰ ਸੁਖਦੇਵ ਸਿੰਘ ਜੀ ਨੰਬਰਦਾਰ, ਉਹਨਾਂ ਦੇ ਵੱਡੇ ਭਾਈ ਸੁਖਦੇਵ ਸਿੰਘ ਜੀ ਨੰਬਰਦਾਰ ਸਾਡੇ ਵਿੱਚ ਲੰਗਰ ਵਿਰਾਜਮਾਨ ਨੇ, ਬਚਪਨ ਦੇ ਵਿੱਚ ਹੀ ਪਿਤਾ ਦਾ ਸਾਇਆ ਦੋਵਾਂ ਭਾਈਆਂ ਦੇ ਸਿਰ ਤੋਂ ਉੱਠ ਜਾਣਾ, ਅਤੇ ਉਸ ਤੋਂ ਬਾਅਦ ਜਦੋਂ ਦੋਨਾਂ ਨੇ ਕੰਮ ਕਾਰ ਸੰਭਾਲਿਆ, ਚਾਹੇ ਖੇਤੀ ਦਾ ਕੀਤਾ, ਚਾਹੇ ਬਿਜ਼ਨਸ ਦਾ ਕੀਤਾ, ਚਾਹੇ ਰਿਸ਼ਤੇਦਾਰੀਆਂ ਭੈਣ ਭਾਈ ਨੇ, ਮੈਂ ਇਹ ਗੱਲ ਕਹਿ ਸਕਦਾ ਵੀ ਇਹ ਸਮੁੱਚੇ ਸਮਾਜ ਦੇ ਵਿੱਚ ਇੱਕ ਮਿਸਾਲ ਬਣ ਕੇ ਉਭਰੇ ਦੋਨੋਂ ਭਾਈ, ਸਾਡੇ ਇਸ ਨਾਮਧਾਰੀ ਸਮਾਜ ਦੇ ਵਿੱਚ ਇਸ ਗੱਲ ਦੀ ਇੱਕ ਮਿਸਾਲ ਨੇ। ਚਾਹੇ ਭਾਈਚਾਰੇ ਨੂੰ ਜੋੜਨ ਦੀ ਗੱਲ ਹੈ, ਚਾਹੇ ਰਿਸ਼ਤੇਦਾਰੀਆਂ ਦੀ ਗੱਲ ਹੈ, ਚਾਹੇ ਸਾਡੇ ਨਾਮਧਾਰੀ ਸਮੁੱਚੇ ਪੰਥ ਦੀ ਗੱਲ ਹੈ, ਹਰ ਖਿੱਤੇ ਦੇ ਵਿੱਚ ਹੀ ਬਹੁਤ ਟੌਪ ਅਤੇ ਉਪਲਬਧੀਆਂ ਜਿਹੜੀਆਂ ਇਹਨਾਂ ਨੇ ਹਾਸਲ ਕੀਤੀਆਂ। ਸਮਾਂ ਇਜਾਜ਼ਤ ਨਹੀਂ ਦਿੰਦਾ, ਬਹੁਤ ਘੱਟ ਹੈ, ਅਤੇ ਮੈਂ ਅੰਤ ਨੂੰ ਇਹੀ ਕਹਾਂਗਾ ਵੀ ਜਿੱਥੇ ਪੂਰੇ ਪਰਿਵਾਰ ਨੂੰ ਇਸ
सुखदेव सिंह नंबरदार जी के जान की काट है उत्ते रिश्तेदार भैन भाई के साथ सारे इलाके सिख समाज नामकारी पंथों की बहुत वही काट है। परमात्मा कृपा करे गुरु जी ये बख्शिश कर जी काट है पूरी हो सके परिवार रिश्तेदार से सारी संगत से उपराला कर ताकि असी उन्होंने पाए हुए पूर्णिया से चल सकी भाई। हूँ मैं निवेदन करांगा साढ़े इस सरसे जिले के कांग्रेस के दुगे नेता डॉक्टर के वी सिंह जी वो दो मिनट वास्ते मैं एक आन अपने श्रद्धा के फुल सुखदेव सिंह जी भेट कर पावन पवित्र परम पूजनीय गुरु ग्रंथ साहब के जी हजूर में बहुत ही आदरणीय परम सतगुरु उदय सिंह जी के सानिध्य में विराजत है। उसके बारे में काफ़ी कुछ कहा गया। एक इंसान नहीं एक शख्सियत एक पूरी संस्था थे। वो एक खिलाड़ी के रूप में भी और जो खिलाड़ी होता है उसमें एक अनुशासन और एक संयम होता है। खिलाड़ी खेल खेलता है चाहे हार जीत की चिंता नहीं करता उसमें एक संयम और एक अनुशासन और खिलाड़ी के रूप में उन्होंने एक संयम और एक अनुशासन को उन्होंने अपने जीवन में डाला और एक प्रशासक के रूप में भी 20 साल तक सदगुरु हरि सिंह जी जो कॉलेज सिंचन संस्थान है उनके चेयरमैन के रूप में बहुत अच्छे प्रशासक के रूप में भी उन्होंने अपनी ख्याति पाई और एक समाज सेवक के रूप में जिस तरीके से समाज के अलग अलग कामों में उन्होंने सेवा करके कई बार उनको सम्मानित किया गया। सरकार के द्वारा भी गैर सरकारी संस्थाओं के द्वारा भी समाज में उन्होंने बहुत सामाजिक कार्य किए और एक सच्चे और सुच्चे धार्मिक इंसान भी थे और इसीलिए राजस्थान के गवर्नर ने उन्हें कौमी रत्न के रूप में और एक धार्मिक इंसान के रूप में उन्होंने समाज को संस्कार देने का काम किया। मेरा मानना है कि किसी इंसान का किसी परिवार का और किसी समाज की सबसे बड़ी पूंजी कोई है तो वो संस्कार है और संस्कार देने का काम सबसे ज़्यादा जहाँ माँ करती है वहाँ बाप भी करता है उससे ऊपर अगर कोई संस्कार देने का काम करता है तो वो सतगुरु जी हैं और सतगुरु जी ने उन्हें एक अच्छे संस्कार दिए सुखदेव सिंह जी के परिवार को उनके पिताजी को उनके आगे और उसी तरीके से सुखदेव जी ने भी वो संस्कार समाज में बांटने का काम किया और क्योंकि सबसे बड़ी पूंजी संस्कार है तो मैं यही निवेदन करूँगा उनके भाई गुरुदेव सिंह सिंह और उनके सपुत्र राजेंद्र सिंह जी से जो संस्कार आपको सुखदेव सिंह जी ने दिए जो समाज सेवा धर्म के प्रति जो उनकी आस्था थी उनको आगे बढ़ाते रहे और मैं सतगुरु जी से हाथ जोड़ कर मेरा प्रणाम निवेदन कर इस परिवार को अपना आशीर्वाद रखें क्योंकि आपके आशीर्वाद से ही जो ये दुख का साया है इनके परिवार पे आया है वो कम होने का एक ही रास्ता है कि सतगुरुओं का आशीर्वाद मिलता रहे। पहले भी इस परिवार को आपका आशीर्वाद समाज को भी बहुत बड़ा घाटा है और हमारी पार्टी कांग्रेस को भी बहुत बड़ा घाटा एक सच्चे और सुच्चे कांग्रेसी इंसान थे। मैं अपनी तरफ से भी और ख़ासतौर पे जब सुबह मैंने चौधरी भूपेंद्र सिंह हुड्डा से बात की उनको भी पता लगा तो उन्होंने भी अपना दुख व्यक्त किया और मुझे आदेश दिया कि ख़ासतौर पर जाके मेरी तरफ से उस परिवार को श्रद्धा सांत्वना दें और श्रद्धा सुमन अर्पित करें। मैं चौधरी भूपेंद्र सिंह हुड्डा पूर्व मुख्यमंत्री की तरफ से भी श्रद्धा सुमन अर्पित करता हूं और मैं अपनी तरफ से अपने परिवार की तरफ से क्योंकि सुखदेव सिंह जी के साथ मेरा कोई सिर्फ राजनीतिक सामाजिक नहीं एक पारिवारिक रिश्ता है तो एक परिवार के सदस्य के नाते होने के नाते मैं परिवार की तरफ से भी श्रद्धा सुमन अर्पित करता हूँ। इन्हीं शब्दों के साथ अपनी वाणी को विराम देते हुए आपसे इजाज़त चाहूँगा। ओम शांति शांति शांति। साथियों इस तो पहला कि मैं साढ़े अंतम जो वक्ता इस शताब्दी समारोह के वो थोड़े सामने करा
ਹੋਰ ਬਹੁਤ ਸਾਰੀਆਂ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਇੱਥੇ ਹਾਜ਼ਰ ਨੇ, ਲੇਕਿਨ ਸਮੇਂ ਦੀ ਕਮੀ ਹੋਣ ਕਰਕੇ ਮੈਂ ਮੁਆਫ਼ੀ ਉਹਨਾਂ ਤੋਂ ਮੰਗਾਂਗਾ ਸਾਰਿਆਂ ਤੋਂ ਕਿ ਉਹਨਾਂ ਨੂੰ ਅਸੀਂ ਟਾਈਮ ਨਹੀਂ ਦੇ ਸਕੇ। ਸਾਡੇ ਵਿੱਚ ਇੱਥੇ ਬਾਬਾ ਬਲਕਾਰ ਸਿੰਘ ਜੀ, ਜਿਹੜੇ ਕਿ ਬਹੁਤ ਹੀ ਇੱਕ ਪੰਥ ਦੇ ਬਹੁਤ ਵੱਡੇ ਸੇਵਕ ਨੇ ਹਨੂੰਮਾਨਗੜ੍ਹ ਤੋਂ, ਉਹ ਇੱਥੇ ਹਾਜ਼ਰ ਨੇ। ਚੌਧਰੀ ਭਾਗੀ ਰਾਮ ਜੀ, ਸਾਬਕਾ MLA ਔਰ ਸਾਬਕਾ ਮੰਤਰੀ ਇਸ ਇਲਾਕੇ ਦੇ, ਉਹ ਵੀ ਇੱਥੇ ਹਾਜ਼ਰ ਨੇ। ਓਮ ਪ੍ਰਕਾਸ਼ ਜੀ ਕੇਰ ਵਾਲਾ, ਜਿਹੜੇ ਕਿ ਸਾਡੇ ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ ਸ਼ਖਸੀਅਤ ਹੈ, ਹਾਜ਼ਰ ਨੇ। ਸਾਡੇ ਇੱਕ ਜਿਹੜੇ ਸਰਸਾ ਕਾਂਗਰਸ ਦੇ ਪ੍ਰਭਾਰੀ ਨੇ ਜੈਪਾਲ ਸਿੰਘ ਜੀ ਲਾਲੀ ਰਤੀਆ ਤੋਂ, ਉਹ ਹਾਜ਼ਰ ਨੇ। ਗੁਰਦੀਪ ਸਿੰਘ ਜੀ ਕੂਕਾ, ਜਿਹੜੇ ਕਿ ਪੰਜਾਬ ਦੇ ਤਨਗੋ ਐਸੋਸੀਏਸ਼ਨ ਦੇ ਪੈਟਰਨ ਨੇ, ਉਹ ਵੀ ਹਾਜ਼ਰ ਨੇ। ਰਿਸ਼ਪਾਲ ਸਿੰਘ ਜੀ ਸਿੱਧੂ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹੇ ਦੇ ਜਨਰਲ ਸਕੱਤਰ ਨੇ, ਔਰ ਕਸ਼ਮੀਰ ਸਿੰਘ ਜੀ ਕਰੀਵਾਲਾ, ਜਿਹੜੇ ਕਿ ਅਨੈਲੋ ਦੇ ਦਬਾ ਤੋਂ, ਔਰ ਸਾਡੇ ਐਲਨਾਬਾਦ ਤੋਂ ਰਮੇਸ਼ ਭਾਦੂ ਜੀ, ਜਿਹੜੇ ਕਿ ਪਿੱਛੇ ਕਾਂਗਰਸ ਦੇ ਕੈਂਡੀਡੇਟ ਸੀ ਐਲਨਾਬਾਦ ਤੋਂ, ਔਰ ਹੋਰ ਵੀ ਮੈਂ ਛੁੱਟ ਗਿਆ ਹੋਵੇ ਸ਼ਖਸੀਅਤ, ਔਰ ਬਹੁਤ ਹੀ ਸਤਿਕਾਰਯੋਗ ਸਾਰੇ ਹੋਰ ਵੀ ਜਿਹੜੇ ਸੱਜਣ ਬੈਠੇ ਨੇ। ਔਰ ਮੈਂ ਇੱਕ ਚੀਜ਼ ਜਿਹੜੀ ਵੇਖੋ ਮਹਿਸੂਸ ਕਰ ਰਿਹਾ ਕਿ ਅੱਜ ਉਹ ਸੁਖਦੇਵ ਸਿੰਘ ਦੀ ਜਿਹੜੀ ਉਹ ਆਪਣੀ ਨਿਮਰਤਾ, ਉਹਦਾ ਮਿਲ ਵਰਤਣ ਦਾ ਤਰੀਕਾ, ਉਹਦਾ ਸਮਾਜ ਦਾ ਵਿੱਚ ਜਿਹੜਾ ਹੈ ਇੱਕ ਸਮਾਜ ਸੇਵਾ ਕਰਨ ਦਾ ਜਿਹੜਾ ਜਜ਼ਬਾ, ਉਹ ਪ੍ਰਤੱਖ ਨਜ਼ਰ ਆ ਰਿਹਾ ਅੱਜ ਦੀ ਇਸ ਸਭਾ ਤੋਂ। ਕਿ ਬਹੁਤ ਲੰਬੇ ਸਮੇਂ ਤੋਂ ਮੈਂ ਇੱਥੇ ਹਾਜ਼ਰੀ ਦਿੰਦਾ ਆ ਰਿਹਾ, ਪਰ ਦੇਖਿਆ ਅੱਜ ਹਾਲ ਦੇ ਵਿੱਚ ਵੀ ਜਿਹੜੀ ਹੈ ਜਨਤਾ ਉਹ ਪੂਰੀ ਨਹੀਂ ਆ ਰਹੀ, ਬਰਾਂਡਿਆਂ ਦੇ ਵਿੱਚ ਹੈ, ਹਾਲ ਫੁੱਲ ਹੈ, ਬਾਹਰ ਬਹੁਤ ਲੋਕ ਨੇ। ਇਹ ਸਿਰਫ ਉਸ ਸ਼ਖਸੀਅਤ ਦੀ ਜਿਹੜੀ ਹੈ ਸੁਖਦੇਵ ਸਿੰਘ ਦੀ, ਆਪਣਾ ਜਿਹੜਾ ਉਹਦਾ ਕਿਰਦਾਰ ਸੀ, ਜਿਹੜਾ ਉਹਨੇ ਇੱਥੇ ਰੋਲ ਅਦਾ ਕੀਤਾ ਸਮਾਜ ਦੇ ਵਿੱਚ, ਇਹ ਉਹਦਾ ਜਿਹੜਾ ਹੈ ਝਲਕ ਉਹ ਬਿਲਕੁਲ ਸਪਸ਼ਟ ਨਜ਼ਰ ਆ ਰਹੀ ਹੈ। ਸਾਥੀਓ, ਇਸੇ ਤਰ੍ਹਾਂ ਹੀ ਬਹੁਤ ਸਾਰੇ ਸਾਡੇ ਹੋਰ ਸ਼ਖਸੀਅਤਾਂ ਦੇ ਅਤੇ ਹੋਰ ਕਈ ਸੁਭਾਵਾਂ ਦੇ ਸ਼ੋਕ ਮਤੇ ਆਏ ਨੇ, ਉਹਨਾਂ ਦੇ ਮੈਂ, ਕਿਉਂਕਿ ਸ਼ੋਕ ਮਤੇ ਸਾਰੇ ਪੜ੍ਹਨੇ ਬਹੁਤ ਲੰਬਾ ਕੰਮ ਹੋ ਜਾਂਦਾ ਹੈ, ਮੈਂ ਜਿਹਨਾਂ ਸੰਸਥਾਵਾਂ ਦੇ ਸ਼ੋਕ ਮਤੇ ਆਏ ਨੇ ਉਹਨਾਂ ਦੇ ਨਾਂ ਤੁਹਾਡੇ ਸਾਹਮਣੇ ਰੱਖਾਂਗਾ। ਸਭ ਤੋਂ ਪਹਿਲਾਂ ਡਾਕਟਰ ਅਸ਼ੋਕ ਤੰਵਰ ਜੀ, ਜਿਹੜੇ ਕਿ ਸਾਡੇ ਹਰਿਆਣਾ ਪ੍ਰਦੇਸ਼ ਕਾਂਗਰਸ ਕਮੇਟੀ ਦੇ ਅਧਿਅਕਸ਼ ਨੇ, ਉਹਨਾਂ ਵੱਲੋਂ, ਹਰਿਆਣਾ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਸ਼ੋਕ ਮਤਾ ਆਇਆ। ਭੈਣ ਕੁਮਾਰੀ ਸ਼ੈਲਜਾ ਜੀ, ਜਿਹੜੇ ਕਿ ਸਾਡੇ ਇੱਥੋਂ ਪਹਿਲੇ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਸੈਂਟਰ 'ਚ ਮੰਤਰੀ ਰਹੇ ਨੇ, ਉਹਨਾਂ ਵੱਲੋਂ ਸ਼ੋਕ ਮਤਾ ਆਇਆ। ਔਰ ਦੁਪਿੰਦਰ ਹੁੱਡਾ ਜੀ, ਜਿਹੜੇ ਕਿ ਰੋਹਤਕ ਤੋਂ MP ਨੇ ਮੌਜੂਦਾ ਕਾਂਗਰਸ ਦੇ, ਔਰ ਸਾਬਕਾ ਮੁੱਖ ਮੰਤਰੀ ਭੁਪਿੰਦਰ ਸਿੰਘ ਹੁੱਡਾ ਦੇ ਸਾਹਿਬਜ਼ਾਦੇ ਨੇ, ਉਹਨਾਂ ਦਾ ਸ਼ੋਕ ਮਤਾ ਆਇਆ। ਲਾਇਨਸ ਕਲੱਬ ਰਾਣੀਆਂ, ਆਰਤੀ ਐਸੋਸੀਏਸ਼ਨ ਰਾਣੀਆਂ, ਭਾਰਤ ਵਿਕਾਸ ਪ੍ਰੀਸ਼ਦ ਸੰਤਨਗਰ, ਸਿਰਸਾ ਪੈਟਰੋਲੀਅਮ ਐਸੋਸੀਏਸ਼ਨ, ਦਲੀਪ ਸਿੰਘ ਰਾਣਾ ਸੈਨ, ਸੈਨ ਸਮਾਜ ਦਾ ਜਿਹੜਾ ਮੁਖੀਆ, ਸੁਖਦੇਵ ਸਿੰਘ ਗਿੱਲ, ਗੁਰੂ ਨਾਨਕ ਮਿਸ਼ਨ ਮਲੋਟ, ਬਲਦੇਵ ਸਿੰਘ ਸੰਧੂ ਪੁੱਡਾ ਕਲੋਨੀ ਦੀ ਜਿਹੜੇ ਅਧਿਅਕਸ਼ ਨੇ ਮਲੋਟ ਤੋਂ, ਉਹ ਤਾਰਾ ਬਾਬਾ ਕੁਟੀਆ ਚੈਰੀਟੇਬਲ ਟਰੱਸਟ, ਵਿਰਕ ਸਾਹਿਬ ਨੂੰ ਨਿਵੇਦਨ ਕਰਾਂਗਾ ਕਿ ਉਹ ਆਉਣ। ਇੱਕ ਗੱਲ, ਵੈਸੇ ਤਾਂ ਕਈ ਦਿਨਾਂ ਤੋਂ ਅਖਬਾਰਾਂ, ਸਾਰੀਆਂ ਅਖਬਾਰਾਂ ਨੇ ਤਕਰੀਬਨ ਸੁਖਦੇਵ ਸਿੰਘ ਦੀਆਂ ਲੱਖ ਡਾਰਾਂ, ਇਹ ਜਗਤ ਮੁਸਾਫਰ ਖਾਨਾ, ਪਿੱਛੇ ਨਿਗਾਹ ਮਾਰਦੇ ਹਾਂ ਤਾਂ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਇਹ 68 ਸਾਲ ਦਾ ਸਫ਼ਰ ਜਿਹੜਾ ਸੁਖਦੇਵ ਸਿੰਘ ਪੂਰਾ ਕਰਕੇ ਗਿਆ, ਜਿਵੇਂ ਆਪਾਂ ਕਿਸੇ ਰੇਲਵੇ ਪਲੇਟਫਾਰਮ 'ਤੇ ਮਿਲੇ ਹੋਈਏ, ਕਿਸੇ ਮੁਸਾਫਰਖਾਨੇ 'ਤੇ ਮਿਲੇ ਹੋਈਏ, ਬਹੁਤ ਸਾਰੇ ਹੋਰ ਵੀ ਮਿਲਦੇ ਨੇ। 1970 ਤੋਂ ਪਹਿਲਾਂ ਦਾ ਸਮਾਂ, 65-70 ਸਿੱਖਿਆ ਲਈ ਆਪਣੇ ਇਸ ਖਿੱਤੇ 'ਚ, ਤਾਂ 1957 'ਤੇ ਸਤ ਗੁਰੂ ਪ੍ਰਤਾਪ ਸਿੰਘ ਜੀ ਨੇ ਸ੍ਰੀ ਗੁਰੂ ਹਰਿ ਸਿੰਘ ਮਹਾਵਿਦਿਆਲਾ ਖੋਲ੍ਹ ਦਿੱਤਾ ਸੀ, ਕਾਲਜ ਸਰਸੇ ਵਿੱਚ ਹੀ ਸੀ, ਔਰ ਸਰਸੇ 'ਤੇ ਇਸ ਇਲਾਕੇ ਦੇ ਬਹੁਤੇ ਨਹੀਂ, ਦਰਜਨ ਤੋਂ ਥੋੜ੍ਹੇ, ਅੱਧੀ ਦਰਜਨ ਤੋਂ ਰਤਾ ਕੋ ਵੱਧ ਮੁੰਡੇ ਨੈਸ਼ਨਲ ਕਾਲਜ 'ਤੇ ਅਸੀਂ ਪੜ੍ਹਦੇ ਸਾਂ। ਤਾਂ ਉਹਨਾਂ ਦਿਨਾਂ 'ਤੇ ਜਦੋਂ ਅਸੀਂ ਉੱਥੇ ਨੈਸ਼ਨਲ ਕਾਲਜ 'ਤੇ ਪੜ੍ਹਦੇ ਸਾਂ, ਇਹ ਮੇਰੇ ਜੂਨੀਅਰ ਸਨ ਸੁਖਦੇਵ ਸਿੰਘ ਹੋਰੀ, ਔਰ ਸਾਰਿਆਂ ਨੇ ਸੋਚਿਆ ਕਿ ਕਿਉਂ ਨਾ ਸਤਿਗੁਰੂ ਜੀ ਨੂੰ ਬੇਨਤੀ ਕਰੀਏ
कि साढ़े इस इलाके में भी जे कॉलेज बन जाए तो पहली तो गल उदों कोई ना रस्ता से ना बसा से सैकल से वह भी दो दो महीनों बाद साडा उतों का एक संकल्प से पत्र भी सतगुरु जी की सेवा से भेजा गया दुर्गे दे वालों सुखदेव सिंह वालों करम सिंह भंगू से गुरमुख सिंह शाह से दो तीन होर नौजवान सन जिन्हों के नाम मैं याद नहीं और जो मैं 1980 के करीब फिर सतगुरु जगजीत सिंह जी ने इतने श्री गुरु हरि सिंह वो साकार होया उन्हां बारे बहुत कुछ दस्या गया है डराउण दा वक्त भी नहीं नमर सन माण होंदे होए नवाणा ताण होंदे होए नताणा साहू सन सभ्या सन भले सन शरीफ सन और हर एक दे काम आने वाले सन मलापड़े सन निघे सन मिठ बोलड़े सन इहो जे उन्हां दे गुण सन और गुण व्यक्ति कित्थों सिखदा है कुछ अपने आले दुआले चों कुछ अपने संस्कारां विचों और संस्कारां दी जदों चर्चा चली संत निशान सिंह जी ने दस्या संत सुंदर सिंह जी बारे उन्हां बारे दस जीवन से बहनी जी लिखते ने कि वह ना जी जिदे तो कुछ जिन्हों देंदे सी ना वो बई कैंट्री करते ना जदों मिलता उदों लिखते जवानी आउंदा जवानी जांदा मैनू गल याद आ गई नारली पिंड दे बाबे बघेल सिंह दी ते लाहौर दे संत देवा सिंह दी देवा सिंह होरी बहुत वड्डे कारखानेदार सन उगे पियां दीआं उत्थे मजलसां लाउण सदका उन्हां दा कारखाना सड़ गया बघेल सिंह जी नारली बड़े वड्डे बख्तावर सन और वो लैण चले गए रकम पता नहीं 25,000 सी 30 सी 50 सी गड्डिया ते आई चांदी दे रुपए वो आखण लगे जी लिख लईए लिखत करा लवो संत बघेल सिंह ने कहा भाई देवा सिंह तू भी गुरु राम सिंह का सिख मैं भी गुरु राम सिंह का सिख तो फिर लिखत कादी लिखत ते कादी पढ़त जदों तेरे कोल होए मोड़ दमी ए सी कूका करदार की बुलंदी दे दर्शन कूकिया का करदार जिथे सतगुरु राम सिंह लै गए जिथे सतगुरु प्रताप सिंह सतगुरु हरि सिंह उन्हां दी कृपा दे नाल उस वेले जिथों तक आप अपने और उस तरह का ही एक परिवार फिर भाणा मनना माता ईश्वर कौर सूबा विरियाम सिंह होर की भैन संत जी दस गए पांच पुत्र 20 to 30 के बिच बेटी चार उन्हां तों चलाना करके और गुरु के भाणे नूं दिल वड्डा करके मनिया और ये ठीक है कि कुदरत की जिहड़ी करनी हुंदी है उहदे मूहरे साडा कोई जोर नहीं गा लेकिन असी तो वध तों वध परिवार नाल जिहड़ा है हमदर्दी वो जिता सकते हैं तो मैं जिनी भी अच्छ साध संगत इन्नी वड्डी मात्रा च आई है मैं इस परिवार नाल जिहड़ा है वो दुख सांझा करन वास्ते उस साध संगत ने अपना टाइम कढ़िया सच्चे पातशाह जी ने स्पैशल तौर पर बंगलौर तो चल के आए मैं सारी साध संगत जी का सच्चे पातशाह जी का परिवार वालों संधु परिवार वालों गुरदेव सिंह रजिंदर सिंह बलिहार सिंह सारे परिवार वालों साध संगत का बहुत बहुत धन्यवाद करता है और एक परिवार वालों जिहड़ा यह निवेदन है कि लंगर छके तो बगैर कोई भी जिहड़ा है वह सज्जन ना जाए तो मैं समझदा हां कि सुखदेव सिंह भावें समय तो पहला वो सानू विछोड़ा दे गए ने लेकिन वह एक सफल तो कामयाब जिंदगी उन्होंने जो ही है और एक बहुत संपूर्ण मनुख के तौर पर वो आपका सफर पूरा कर गए हैं इन शब्दों के नाल धन्यवाद तो परिवार वालों 1,00,000 रुपया इस मंदिर की सेवा वास्ते वो अरदास किया गया वो मैं सच्चे पातशाह जी के सपुरद करदा वो आपने जिस तरह भी इन्होंने मुनासिब समझण वर्करां नूं इहदे विच हैंड ओवर करना चाहूँ सत्संग जी सिर्फ एक मिनट परिवार संखेप की जानकारी ये प्रणाए गए सन जथेदार अरूर सिंह जी नशहरिए उन्हां दी पुत्री नाल और इन्हां दा लड़का प्रणाया गया सी दर्शन सिंह होरी इत्थे तलवाड़े के बाद ढाणी चेयरमैन साहब के रिश्तेदार हरमीत सिंह होर उन्हां दी पुत्री तीन इन्हां दीआं पुत्रियां एक पुत्री बलकार सिंह साबका सरपंच निम वाली ढाणी हारनी गुरु चकजे एक पुत्री मन्नण परिवार काका बोल के गया सी उन्हां दा दोहतरा जगजीत नगर एक पुत्री सरदार महेंद्र सिंह बल होरां दा पोतरा डब वाली रोड ये उन्हां दा परिवार वेरवा वैसे भाई भतीजे भूआ
लंबा चौड़ा लेखा। धन्यवाद श्री सतगुरु जी। थोड़े दिन पहले गलों ने पासे के आपों किस तरह चले गए हैं, ये सू याद करवाना कि जदों वक्त आना तो सानू किसी को कुछ दस के नहीं आना और साढ़े सारे आना, उदो असी कि याद कर लिए उठे जाने वास्ते साड़ी तैयारी हो गए, सानू जान लग्या कोई तो तकलीफ ना हो, सानू जान लग्या कोई डर ना हो। और जिस मेरी सांझ सुखदेव सिंह नाल बड़ी नेड़े भी इस करके हो गई कि जिस सतगुरु सच पातशाह ने उन्होंने प्यार नाल अपने बच्चों का प्यार दिता सतगुरु सच पातशाह। मैं बचपन को देखा कि किस तरह सच पातशाह ने इन दोनों भावों को प्यार बख्शिया, इस तरह इन्होंने घर को अपना घर समझा। एक वो टाइम सी कि जदों सुभाषक अपना समान होना इन्होंने घर रखना, तो इस करके प्यार करते हैं कि उन्होंने वो की पिछले जन्म का हिसाब से सानू अपने इस जन्म का पता नहीं होंगे, वो पिछले जन्मों का की हिसाब है, इस करके क्यों प्यार होंगे ने वो सदगुरु जी आते हैं, क्योंकि वो सारे का साडा अगर पिछा जा रहा है। सच पातशाह ने कृपा की सुनिया इन्होंने मुस्कान करवाना, वो सीधे रूप गए तो गल करद सतगुरु प्रताप सिंह सच पातशाह के भाषण चाहते एक बार उन्होंने याद करिए बड़े प्यार आखिए धन सतगुरु प्रताप सिंह सच पातशाह। सतगुरु प्रताप सिंह सच पातशाह ने देश बुला कि माता की बड़ी वही देर है उन्होंने बच्चे सिख बन, वो इन्होंने सीखी देख के कि किस तरह सतगुरु सच पातशाह के चरणों पर जुड़े रहे, औखे टाइम भी सौखे टाइम भी इन्होंने माता ने भी धन रखने जी करता है, क्योंकि जिस तरह इन्होंने पिता बहुत छोटे होद्या पूरे हो गए, वो माता ने इन्होंने वो सिक्ख्या दी कि इन्होंने सतगुरु जगजीत सिंह सच पातशाह के चरण लाया, क्योंकि जो सतगुरु प्रताप सिंह सच पातशाह देना उन्हें पिता है उन्होंने तो शायद ये भी बहुत छोटे से, पर जिस तरह इन्होंने सतगुरु जगजीत सिंह सच पातशाह के चरण लाया तो मेरा इस करके ये रिश्ता इन्होंने नाल बहुत नेड़े का हो गया, वो प्यार बन ही जाता है जो तुसी उस सतगुरु को प्यार करते हो तो एक बड़ी वही सज एक भरा वाली एक साध संगत वाली बन जाती है, ये साधे सारे इन्होंने सहज ये जाना कि दुख नहीं होंगे क्योंकि ये माया है सच पातशाह को वरसाए हुए बड़ी सोहनी जिंदगी उन्होंने सिखी पूरी रह गई, इस करके मैं समझदा कि अपने स्वास्थ्य उस दुख तो बाहर निकलीए इस गल की खुशी भी होनी चाहिए है तो कि वधिया सिखी च रह के गए। हमने इतने गल की कामरेड साहब ने अखा के कैंप की, वो अखा के कैंप की मैं समझा कि एक ही गल हो जो डीसी इतने अवतार सिंह जी डीसी सन इतने, तो मेरा ख्याल है कि जो थोड़ा किसी को ध्यान आए इको बारी सतगुरु जगजीत सिंह सच पातशाह ने अपने उद्देश्य हुक्म किया कि वध तो वह अखा ने तुहाडे नाल नहीं करिया जा रही अखा का दान दे के जाए, जेडे तुसी वड्डी उम्र के इतने बैठे हो उन्होंने ये याद होएगा सतगुरु जगजीत सिंह सच पातशाह शायद मैनू वो ही याद है कि उस उद्देश हुक्म किया वो कैंप ऑर्गेनाइज करने में सुखदेव सिंह जी काफ़ी अगे से, मैं समझता कि इनू सुखदेव सिंह वो गल सच पातशाह का हुक्म याद से, जिस तरह मैंने अगर रजिंदर ने दसिया कि जो इतों सुखदेव सिंह पड़िया जब जो पटैक होया उन्हें कहा कि रेंगे वो मन आता है कि आप सोचा होना मता करे पछम के ताई पूर्व ही लै जा कनेडा जाने का प्रोग्राम बनाया से और प्रोग्राम सच पातशाह के चरणों में जाने का बन गया, आप अरदास करिए कि जो सा भी बारी आ गई असं सीधे में जाइए सूँ कोई चिंता ना हो असी जिसे जाना है उसे सूर्य कोई गोले ला के असं सच पातशाह के चरणों में साढ़ा भी मास हो
ਉਸ ਸੁਖਦੇਵ ਸਿੰਘ ਦੀ ਜ਼ਿੰਦਗੀ ਤੋਂ ਅਸੀਂ ਇਹ ਸਿੱਖਿਆ ਦਿੰਦੇ ਉਹ ਸੱਚ ਪਾਤਸ਼ਾਹ ਦੇ ਚਰਨਾਂ ਵਿੱਚ ਰਹਿ ਕੇ ਗਏ ਨੇ, ਬੜੀ ਵਧੀਆ ਜ਼ਿੰਦਗੀ ਗਏ ਨੇ। ਮੈਂ ਇਹ ਦੁੱਖ ਨਾਲੋਂ ਜ਼ਿਆਦਾ ਮੈਂ ਇੱਕ ਖੁਸ਼ੀ ਦਾ ਸਫ਼ਰ ਉਹਨਾਂ ਪੂਰਾ ਕੀਤਾ। ਮੈਂ ਇਹ ਸਮਝਦਾ ਅਸੀਂ ਵੀ ਖੁਸ਼ੀ ਖੁਸ਼ੀ ਜਾ ਸਕੀਏ ਇਹਨੀ ਅੱਜ ਕਰਦੇ ਅੱਗੇ ਆਪਣਾ ਸੱਚ ਸੇ ਸਾਥ ਕਹੋ ਨਾਨਕ ਰਾਮ ਲਾਲ।
ਕਹੋ ਨਾਨਕ ਜਲ ਤੁਮੈ ਫਿਰ ਜਪਿਓ ਗੁਰਮਨ ਔਰੋਂ ਨਾ ਜਾਣ ਹੈ ਸਤਿਗੁਰ ਕੈ ਗੁਲਾਮ ਧਿਆਵਹੇ ਪ੍ਰਸਾਦ ਨਾਲ ਤੂੰ ਅੰਗਦ ਪਰਮ ਪਦਵੀ ਪਾਹੇ ਨਮਸਕਾਰ ਸ੍ਰੀ ਹਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਇਆ ਜਿਸ ਵਿਖੇ ਸਭ ਬੁਝਾਏ ਤੇਗ ਬਹਾਦਰ ਸਿੰਘ ਜੀ ਅਕਾਲੋਂ ਨਿੱਜਾ ਵਰਤਾਇ ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਖਾਈ ਹੋਏ ਸਹਾਇ ਸ੍ਰੀ ਸਤਿਗੁਰੂ ਬਾਲਕ ਸਿੰਘ ਸਿੰਘ ਮਾਲਕ ਜੀ ਅਵਤਾਰ ਅਕਾਲ ਪੁਰਖ ਅੰਤਰਯਾਮੀ ਸ੍ਰੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਜਪੁ ਦੀਆ ਸ਼ਰਾਏ ਜੋਤ ਕਾ ਜਾਮਾ ਸ੍ਰੀ ਸਤਿਗੁਰੂ ਹਰੀ ਸਿੰਘ ਸਿਮਰੀਆ ਟੁੱਟੀ ਲਈ ਬੁਲਾਏ ਅਡਲ ਪ੍ਰਤਾਪੀ ਸ੍ਰੀ ਸਤਿਗੁਰੂ ਪ੍ਰਤਾਪ ਸਿੰਘ ਸਿਮਰੀਆ ਸੁਖ ਸੁਧ ਨਾਮ ਬਾਣੀ ਦਾ ਪ੍ਰਵਾਹ ਦਿੱਤਾ ਚਲਾਏ ਸਰਬ ਕਲਾ ਸਿਮਰਤ ਸ੍ਰੀ ਸਤਿਗੁਰੂ ਜਗਜੀਤ ਸਿੰਘ ਜੀ ਸਿਮਰੀਆ ਜਨਮ ਮਤਮ ਪੁਜਾਏ ਸਤਿਗੁਰੂ ਜੀ ਸਾਖਾਈ ਹੋ ਸਹਾਏ ਗੁਰੂ ਜੀ ਕੇ ਚਾਰ ਸਾਹਿਬਜ਼ਾਦੇ ਪੰਜ ਪਿਆਰੇ ਚਾਲੀ ਮੁਕਤੇ ਦੇ ਅੰਤ ਸ਼ਹੀਦਾਂ ਦੀ ਸਮਾਈ ਵੱਲ ਧਿਆਨ ਕਰਕੇ ਆਪ ਜੀ ਦਾ ਪਵਿੱਤਰ ਨਾਮ ਚੇਤਾ ਦੇ ਸਤਿਗੁਰੂ ਜੀ ਪਾਤਸ਼ਾਹ ਅਸੀਂ ਸਦਾ ਹੀ ਭੁੱਲਣ ਹਾਰ ਜੀ ਹਾਰ ਸਦਾ ਬਖਸ਼ਿਤ ਕਿਤਾ ਹੋ ਧਰਮ ਕਰਮ ਸਿੱਖੀ ਸਿਰਿਤ ਬਖਸ਼ ਬੇਮੁਖ ਹੋ ਕੇ ਨਾ ਰਹੀਏ ਪਾਤਸ਼ਾਹ ਧਰਤੀ ਤੇ ਧਰਮ ਬਤਾਓ ਕੁੱਲ ਸ੍ਰਿਸ਼ਟੀ ਆਪ ਜੀ ਦਾ ਨਾਮ ਜਪੇ ਕੋਈ ਦੁਖੀਆ ਰਹੀ ਨਾ ਸਤਿਗੁਰੂ ਜੀ ਗਊ ਤੇ ਗਰੀਬ ਦੇ ਕਸ਼ਟ ਨੂੰ ਦੂਰ ਕਰੋ ਮਹਾਮਲੇਸ਼ ਦਾ ਨਾਸ਼ ਕਰੋ ਆਪਣੇ ਸੰਤ ਖਾਲਸੇ ਦਾ ਪ੍ਰਕਾਸ਼ ਕਰੋ ਪ੍ਰਾਰਥਨਾ ਆਪ ਜੀ ਦੇ ਚਰਨਾਂ ਵਿੱਚ ਗਰੀਬ ਨਿਵਾਜ ਸਾਡਾ ਧਰਮ ਬਣਿਆ ਰਹੇ ਦੀਨਾ ਬੰਧੂ ਗਰੀਬ ਨਿਵਾਜ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਪ ਜੀ ਦੇ ਪਾਵਨ ਚਰਨਾਂ ਵਿੱਚ ਸਮੂਹ ਸਾਧ ਸੰਗਤ ਦੀ ਅਰਦਾਸ ਹੈ ਆਪ ਜੀ ਦੇ ਦਰ ਕਰਦੇ ਸਿੱਖ ਸਰਬ ਸੇਵਕ ਸਰਦਾਰ ਸੁਖਦੇਵ ਸਿੰਘ ਜੀ ਆਪ ਹੀ ਦਿੱਤੀ ਆਜੂ ਨੂੰ ਧੋ ਕੇ ਸਾਰ ਮਾਤਰ ਉਤੋਂ ਜਲਾਣਾ ਕਰਕੇ ਨੇ ਸੱਚੇ ਪਾਤਸ਼ਾਹ ਨਾਲ ਦੀ ਜੀਵ ਆਤਮਾ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ ਪਿੱਛੇ ਪਰਿਵਾਰ ਨੂੰ ਭਾਣਾ ਬਣਨ ਦਾ ਬਲ ਬਖਸ਼ੋ ਗਰੀਬ ਨਿਵਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਸ੍ਰੀ ਆਦ ਗ੍ਰੰਥ ਸਾਹਿਬ ਦੇ ਦੋ ਪਾਠਾਂ ਦੇ ਭੋਗ ਪਾਏ ਗਏ ਨੇ ਇਸ ਬੜੀ ਸੁਣੀ ਗੁਰਬਾਣੀ ਦਾ ਮਹਾਤਮਾ ਉਹਨਾਂ ਦੀ ਜੀਵ ਆਤਮਾ ਨੂੰ ਪ੍ਰਾਪਤ ਹੋਵੇ ਗਰੀਬ ਨਿਵਾਜ ਸੱਚੇ ਪਾਤਸ਼ਾਹ ਸਾਧ ਸੰਗਤ ਨੇ ਪਾਵਨ ਪਵਿੱਤਰ ਨਾਮ ਦਾ ਸਿਮਰਨ ਕੀਤਾ ਰਿਵਾਜ ਸੱਜੇ ਨੇ ਕਥਾ ਕੀਰਤਨ ਹੋਇਆ ਆਪ ਜੀ ਦਾ ਹਾਲ ਜਸ ਹੋਇਆ ਇਸ ਬੜੀ ਸੁਣੀ ਗੁਰਬਾਣੀ ਦਾ ਮਹਾਤਮਾ ਉਹਨਾਂ ਦੀ ਜੀਵ ਆਤਮਾ ਨੂੰ ਪ੍ਰਾਪਤ ਹੋਵੇ ਕਿਉਂਕਿ ਖਰਵਾਦਾ ਘਾਟਾ ਬਖਸ਼ੋ ਆਪਣੀ ਸੁਣੀ ਗੁਰਬਾਣੀ ਆਪਣੇ ਦਾਤੇ ਪ੍ਰਵਾਨ ਕਰੋ ਆਈ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਾਓ ਗਰੀਬ ਨਿਵਾਜ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਅੰਮ੍ਰਿਤਮਈ ਕੜਾ ਪ੍ਰਸ਼ਾਦ ਦੀ ਦੇਗ ਹਰ ਆਪ ਜੀ ਕੋ ਭੋਗ ਲੱਗੇ ਸੀ ਪ੍ਰਸ਼ਾਦ ਆਪ ਜੀ ਦੀ ਸੰਗਤ ਕੋ ਮਿਲੇ ਭੰਡਾਰ ਅੱਗੇ ਵਰਤੇ ਜੋ ਸਕੇ ਆਪ ਜੀ ਦਾ ਨਾਮ ਜਪੇ ਨਾ ਵਿਸਰੋ ਨਾ ਵਿਸਾਰੋ ਰੱਖੋ ਬਖਸ਼ ਲੋ ਦਿਓ ਜੀ ਲਾਲ ਸ੍ਰੀ ਸਤਿਗੁਰੂ ਰਾਮ ਸਿੰਘ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਕਲਾ ਜੋ ਕਿਰਪਾ ਕਰਕੇ ਸਾਫ ਸੁਥਰਾ ਲੈ ਕੇ ਜਾਵੇ ਕਿਸਾਨ ਮਿਲਦਾ